हाँ जी दोस्तो, अस्सलाम वालेकुम। की हाल चाल है, होर सुनाओ, सेहतां ते बीतां कैसियां ने। तो इस वक्त मैं हाजिर होया था उस्ताद मोहतरम उस्ताद इम्तियाज हीरा बीना वाले जड़े ने उन्हां कोल, कुछ उन्हां नाल अपना संडे सैगमेंट करिए जिहड़ा असां शुरू कीता दा। कुछ कवानीन बने ने, थोड़ी सारी तरमीम होई है, किताबचा छपिया, वो भी तुहाडे नाल शेयर करने आ। बड़ी अच्छी चीज़ जिहड़ी है तरतीब दित्ती गई है तफसील दे नाल। ते अगे भी सियालकोट पिजन क्लब का जिहड़ा रूल ते कवानीन ने, मैं हाँ तकरीबन जिथे भी हाई फ्लायर की गेम है उहदे विच इस्तेमाल होंदे ने कवानीन, क्योंकि सब दे फायदे लई ने, किसी एक शख्स वास्ते नहीं। शेयरिंग हो गई पूरी, हूँ तुहाडी जिम्मेदारी जी। खान जराल साहब जी, वालेकम असलाम। कॉल तो नहीं लाँगा किसी भी दोस्त भरा नूं, क्योंकि इस वक्त जिहड़ा मैं इंटरव्यू करना है उस्ताद इम्तियाज हीरा बीना वाले जिहड़े ने, जिहड़े अपने नाम अंग्रेजी हीरा भी ने, तो इस खेड वास्ते शौक साढ़े वास्ते बड़े वो एफर्ट कर रहे हैं, जिहदे च वो बहुत नज़रसानी करते हैं, तो कवानी च तब्दीली करते रहते हैं कि खिलाड़ियों शौकीन जोड़े कबूतर परवर ने उन्होंने आसानियाँ पैदा हो मजीद। कुल्लू चलो जी, बहुत शुक्रिया जी। शमशाद अली साहब जी, वालेकम असलाम। अगे तुम मैं दस रहा सा, तो मेरा नैट डिसकनैक्ट हो गया सी, पहले शेयरिंग करो सारे भरा। तो साढ़े एक सियालकोट की बनी है कबूतर परवी दे जड़े कवानीन ने उहदे सिलसिले च, ते सियालकोट पिजन फ्लाइंग क्लब सियालकोट मंजालम, यानी कि तुहानूं दिखांदा मतलब कि सियालकोट पिजन फ्लाइंग क्लब ने आ जिहड़ी है ना कवानीन नूं तब्दीली करके ते बनाई है। किताबत भी अच्छी होई दी है, ते जिल्द वगैरह भी मजबूत काफ़ी, यानी कि आम जिस तरह कोई बनाते ने परचियां। अगे मैं देखिया सी एक दो जगह पर कि वह जिस तरह कीम नहीं सुटते परचियां, उस तरह के असी कवानीन जिहड़े यानी कि चंद दिन किसी को पे रहे तो खराब हो जाए। मैंबरान साहब कमेटी चल हाज इस्लाम खान साहब, अरशद भट्ट बाई साहब, जहांगीर भट्ट साहब, मलिक आदल अवान साहब, मुहम्मद अरशद ठेकेदार साहब, हाजी रफीक भट्ट गोगा साहब, जेरे प्रस्ती इम्तियाज हीरा बीना वाले, शेख अतीक अहमद साहब, जेरे निगरानी हाजी नसीम बूटी साहब, हाजी मियाँ सलीम साहब, मलिक आदल अवान साहब जी, तहरीरो तरतीब जैसा कि हसबे रवायत चौधरी अशरफ साहब ने, बड़े अच्छे इंसान ने, गुलाम मुर्तजा ख्वाजा पाशा साहब। ठीक है जी, एक तो तुम किताब दिखाने का मतलब है कि कवानीन बने ने जिहड़े वो साढ़े फायदे वास्ते ने, जिन्हें भी कबूतर परवर ने। नंबर दो जी मेन चीज़ पसंद आई है, एक तो मेरा फार सेल नहीं है, फार सेल नहीं सिर्फ शौकीना वास्ते जी उस्ताद जी, इस तरह ही है ना जी। ये सारी डिटेल लिखी गई है, सिस्टम ऑफ गेम यानी कि गेम की जी तरतीब है वो, यानी कि नवे जिन्हें भी कबूतर परवर ने साढ़े भरा उन्होंने समझ लग जाएगी, या जिथे भी कोटचन आएगी तो उन्हों का फायदा होएगा। तो बाजी या वन टू वन मुकाबलों की डिटेल कि किस तरह होंगे, वो कवानीन की ने, छत मालक वास्ते भी रूल ने जी उस्ताद जी, इस तरह ही है ना, छत मालक वास्ते भी रूल बने ने कि वो जिम्मेदारी की है। उस तो बाद तकरीबन छत मालक वास्ते भी 19 या 20 रूल्स ने, मुनसब वास्ते भी उन्होंने रूल्स रखे ने कि मुनसब की जिम्मेदारी है। ठीक है जी, सारा उन्होंने डिटेल लिखी है सियालकोट पिजन फ्लाइंग क्लब ने, यह भी 19 तो 20 रूल ने। झंडी का भी रूल लिखा गया बिच, ठीक है जी, कि झंडी तुसी करानी है, किस तरह करानी है, सारी डिटेल, कबूतर नूं मोर लगनी है जो भी होना है, किन्नी देर करनी है झंडी, झंडी को कबूतर बैठ जाए तो उहदा, या उस तो बाद जे कबूतर उड़े तो उहदा, मुकाबले में शरीक कबूतर, ठीक है जी, जिहड़े जिहड़े कबूतर तुसीं पाने ने उहदा भी रूल है विच, पट्टी वाले, ढांगी वाले, छतरी वाले जिहड़े भी, सारे रूल उन्होंने लिखे दे ने विच। उस तो बाद प्लंटी है, ठीक है जी, जिहनूं आंदे ने पंजाबी दे विच रगड़ा। कबूतर पर भी और उस्ताद का मुकाम जी एक अहम चीज़ है,
ਤਾਜੀ ਇੱਕ ਇਹ ਚੀਜ਼ ਤੋਂ ਥੋੜ੍ਹਾ ਜਿਹਾ ਮੈਂ ਕਰਾਂਗਾ ਕਿ ਇਹ ਚੀਜ਼ ਜਿਹੜੀ ਸੀ ਇਹ ਫਸਟ ਲਿਖੀ ਜਾਂਦੀ ਤਾਂ ਬਿਹਤਰ ਸੀ ਕਿ ਪਹਿਲਾਂ ਪੜ੍ਹਨ ਇਹਨੂੰ ਅਤੇ ਫਿਰ ਅੱਗੇ ਆਉਣ ਕਿ ਉਸਤਾਦ ਅਤੇ ਕਬੂਤਰ ਪਰਵਰੀ ਦਾ ਤਲਕ ਕੀ ਹੈ ਐਕਚੁਅਲੀ ਜੀ ਜੀ ਅਸੀਂ ਅੱਛਾ ਅੱਛਾ ਗੱਲ ਹੈ ਠੀਕ ਹੈ ਬਾਕੀ ਜਦੋਂ ਸਾਰਾ ਕੁਛ ਬਣ ਗਿਆ ਤਕਰੀਬਨ 6 ਘੰਟੇ ਤਿਆਰ ਹੋ ਗਈ ਹੈ ਅਤੇ ਮੇਰੇ ਨੂੰ ਬੈਠਿਆਂ ਬੈਠਿਆਂ ਕੀ ਚਾਹਿਆ ਕਿ ਮੇਨ ਜਿਹੜਾ ਮਕਾਨ ਨੇ ਜਿਹੜੇ ਮੇਨ ਮਸਲਾ ਹੈ ਕਿਉਂਕਿ ਅਸੀਂ ਤਰੀਲ ਨਹੀਂ ਕੀਤਾ ਬਿਲਕੁਲ ਅਤੇ ਉਹ ਲਿਹਾਜ਼ਾ ਉਹ ਕਰਨਾ ਚਾਹੀਦਾ ਅਤੇ ਮੈਂ ਫੌਰੀ ਫੋਨ ਕੀਤਾ ਜੋਸ਼ਰ ਸਾਹਿਬ ਅਤੇ ਕਿਤਾਬ ਦੇ ਵੀ ਇੱਥੇ ਲਾਗੂ ਕੀਤੀ ਜਾਵੇ ਮੈਂ ਚੀਜ਼ਾਂ ਲਿਖ ਕੇ ਭੇਜ ਰਿਹਾ ਅਤੇ ਇਹਨੂੰ ਜਿਹੜਾ ਇਹਨਾਂ ਵਿੱਚ ਸਾਡੇ ਫਰਿਸ਼ਤ ਕੀਤਾ ਜਾਵੇ ਠੀਕ ਹੈ ਫਿਰ ਉਹਦੇ ਬਾਅਦ ਜਿਹੜਾ ਇਹਨਾਂ ਅਸਾਂ ਪਹਿਲਾਂ ਕੀਤਾ ਫਿਰ ਉਹ ਅਸਾਂ ਕਿਹਾ ਕਿ ਜਦੋਂ ਜਿੱਥੇ ਜਗ੍ਹਾ ਮਿਲਦੀ ਫਿਰ ਚਲੋ ਕਿਤਾਬ ਦੇ ਵਿੱਚ ਤਾਂ ਹੈ ਜੀ ਬਿਲਕੁਲ ਚਲੋ ਰੀਤ ਤਾਂ ਆ ਗਈ ਜਾਂ ਪਹਿਲਾਂ ਆ ਗਈ ਲੇਕਿਨ ਇਹ ਵੀ ਕਿ ਇਹ ਬੜੀ ਇੱਕ ਆਮ ਚੀਜ਼ ਹੈ ਮੈਂ ਕਿਸੇ ਚੀਜ਼ ਦੀ ਵੀ ਕਿ ਤੁਸੀਂ ਇੱਕ ਰਹਿਨਮਾ ਜਿਹੜਾ ਲੈਂਦੇ ਹੋ ਉਸਤਾਦ ਸਭ ਤੋਂ ਪਹਿਲਾਂ ਤਾਂ ਇਹ ਵੀ ਕਿ ਤੁਸੀਂ ਬੜੇ ਸੋਚ ਸਮਝ ਕੇ ਬੜੇ ਪੁੱਛਾਂ ਕਰਕੇ ਅਤੇ ਕਿਸੇ ਦੇ ਸਰੀਰ ਧੋਵੋ ਅਤੇ ਜਦੋਂ ਧੋਵੋ ਤਾਂ ਫਿਰ ਉਹਦੇ ਕੋਲ ਠੀਕ ਇਹ ਨਹੀਂ ਕਿ ਬਈ ਅੱਜ ਉਹਦੇ ਅਤੇ ਕੱਲ੍ਹ ਉਹਦੇ ਅਤੇ ਪਰਸੋਂ ਉਹਦੇ ਅਸੀਂ ਹੁੰਦੇ ਜਾਈਏ ਜੀ ਜੀ ਇਹ ਉਸਤਾਦ ਦਾ ਮੁਰਾਲ ਤਾਂ ਨਹੀਂ ਕੰਮ ਹੁੰਦਾ ਲੇਕਿਨ ਜਿਹੜਾ ਬੰਦਾ ਪਾ ਜਗ੍ਹਾ ਜਗ੍ਹਾ ਜਾਂਦਾ ਹੈ ਉਹਦਾ ਆਪਣਾ ਮੁਰਾਲ ਰੈਪੂਟੇਸ਼ਨ ਖਰਾਬ ਹੋ ਜਾਂਦੀ ਹੈ ਖਰਾਬ ਹੁੰਦੀ ਹੈ ਕਿ ਯਾਰ ਇਹ ਬੰਦਾ ਕਿਸੇ ਨਾਲ ਵੀ ਨਹੀਂ ਚੱਲ ਸਕਦਾ ਕਦੀ ਵੀ ਇਕੱਲਾ ਬੰਦਾ ਅੱਛਾ ਨਹੀਂ ਹੁੰਦਾ ਜਿਹੜੀ ਅਕਸਰੀਅਤ ਹੁੰਦੀ ਹੈ ਉਹ ਹੀ ਅੱਛੀ ਹੁੰਦੀ ਹੈ ਇੱਕ ਬੰਦਾ ਉਹ ਮੇਰੇ ਕੋਲ ਵੀ ਨਹੀਂ ਟਿੱਕਿਆ ਤੁਹਾਡੇ ਕੋਲ ਵੀ ਨਹੀਂ ਟਿੱਕਿਆ ਉਹਦੇ ਕੋਲ ਵੀ ਨਹੀਂ ਟਿੱਕਿਆ ਉਹਦੇ ਕੋਲ ਵੀ ਨਹੀਂ ਟਿੱਕਿਆ ਤਾਂ ਇਹਦਾ ਮਤਲਬ ਹੈ ਕਿ ਉਹਦੇ 'ਚ ਕੋਈ ਕਮੀ ਨਹੀਂ ਕਮੀ ਬਿਲਕੁਲ ਇਸ ਤਰ੍ਹਾਂ ਹੀ ਗੇਮ ਹਾਰ ਜਿੱਤ ਗੇਮ ਦਾ ਹਿੱਸਾ ਹੈ ਤੁਸੀਂ ਕਿਸੇ ਉਸਤਾਦ ਦੇ ਨਾਲ ਰਹਿੰਦੇ ਹੋ ਹਾਰ ਵੀ ਜਾਂਦੇ ਹੋ ਕਿੱਦਾਂ ਦਾ ਜਿੱਤ ਵੀ ਜਾਂਦੇ ਹੋ ਬਿਲਕੁਲ ਅਗਰ ਤੁਸੀਂ ਇੱਕੋ ਜਾ ਕੇ ਹਾਰ ਗਏ ਦੂਜੇ ਕੋਲ ਵੀ ਜਾ ਕੇ ਹਾਰ ਗਏ ਤਾਂ ਫਿਰ ਕਿਆ ਤੁਹਾਡੇ ਭਲੇ ਕਿਉਂ ਜਾਂਦਾ ਹੈ ਬਿਲਕੁਲ ਠੀਕ ਹੈ ਲਿਆਦਾ ਇਸ ਲਈ ਮੈਂ ਕਹਿੰਦਾ ਕਿ ਸਭ ਤੋਂ ਪਹਿਲਾਂ ਤੁਸੀਂ ਅੱਛੇ ਤਰੀਕੇ ਨਾਲ ਲੋਕਾਂ ਨੂੰ ਉਸਤਾਦ ਨੂੰ ਜਿਹਦਾ ਤੁਸੀਂ ਸ਼ਾਗਿਰਦ ਹੋ ਮੈਂ ਖਾਸ ਤੌਰ 'ਤੇ ਉਹਦੇ ਬਾਰੇ 'ਚ ਸੋਚ ਸਮਝ ਕੇ 100 ਵਾਰੀ ਸੋਚੋ ਤਾਂ ਫਿਰ ਇੱਕ ਵਾਰੀ ਸ਼ਾਗਿਰਦ ਹੋ ਬਿਲਕੁਲ ਲਓ ਜੀ ਇਹ ਚੀਜ਼ ਨੂੰ ਮੈਂ ਨੋਟ ਕੀਤਾ ਸੀ ਜਦੋਂ ਮੈਂ ਉਸਤਾਦ ਮੁਹਤਰਮ ਕੋਲ ਖੜਿਆ ਸੀ ਇਹ ਕਿਤਾਬ 'ਚ ਖੜਿਆ ਸੀ ਅਤੇ ਮੈਨੂੰ ਬੜੀ ਦੇਰ ਦਾ ਇੰਤਜ਼ਾਰ ਸੀ ਇਸ ਬੁੱਕ ਦਾ ਕਿ ਕਾਨੂੰਨ ਬਣ ਰਹੇ ਨੇ ਮੈਂ ਬਾਹਰ ਉਸਤਾਦ ਮੁਹਤਰਮ ਨੂੰ ਕਾਲ ਵੀ ਕੀਤੀ ਸੀ ਕਿ ਬਣ ਗਈ ਇਹ ਮਿਲੇਗੀ ਕਦੋਂ ਮਿਲੇਗੀ ਕਦੋਂ ਆਉਣੀ ਹੈ ਇਹ ਲੇਟ ਹੁੰਦੀ ਰਹੀ ਅਤੇ ਮੇਰਾ ਖਿਆਲ ਇਹੀ ਰੀਜ਼ਨ ਸੀ ਕਿ ਉਸਤਾਦੀ ਸ਼ਾਗਿਰਦੀ ਦਾ ਜਿਹੜਾ ਆਵੇ ਸਿਲਸਿਲਾ ਉਹਦੇ ਵਾਸਤੇ ਜੀ ਅਤੇ ਬੜੀ ਅੱਛੀ ਚੀਜ਼ ਬਣੀ ਹੈ ਮਗਰ ਇੱਕ ਚੀਜ਼ ਆ ਮੈਂ ਪੁਆਇੰਟ ਆਊਟ ਕੀਤੀ ਉਸਤਾਦ ਹੋਰਾਂ ਨੂੰ ਕਿ ਇਹ ਚੀਜ਼ ਪਹਿਲਾਂ ਹੋਣੀ ਚਾਹੀਦੀ ਸੀ ਕਿ ਉਸਤਾਦ ਅਤੇ ਸ਼ਾਗਿਰਦ ਦਾ ਮੁਕਾਮ ਕੀ ਹੈ ਕਿਉਂਕਿ ਜਦੋਂ ਕਬੂਤਰਪੁਰ ਵਿੱਚ ਦਾਖਲ ਹੋਣਾ ਪਹਿਲਾਂ ਇਹ ਚੀਜ਼ ਤੁਹਾਡੇ ਜ਼ਿਹਨ 'ਚ ਹੋਏ ਕਿ ਉਸਤਾਦ ਅਤੇ ਸ਼ਾਗਿਰਦ ਦਾ ਰਿਲੇਸ਼ਨ ਕੀ ਹੈ ਤੁਹਾਡੀ ਇੱਜ਼ਤ ਅਤੇ ਕਦਰ ਉਸਤਾਦ ਦੀ ਤੁਹਾਡੀ ਨਜ਼ਰ 'ਚ ਕੀ ਹੈ ਅਤੇ ਫਿਰ ਉਸ ਤੋਂ ਬਾਅਦ ਤੁਸੀਂ ਕਬੂਤਰਬਾਜ਼ੀ 'ਚ ਅੱਗੇ ਪੈਰ ਰੱਖੋ ਕਿ ਜਿਹੜੀਆਂ ਤੁਸੀਂ ਬਾਜ਼ੀਆਂ ਲਾਉਣੀਆਂ ਨੇ ਜਾਂ ਟੂਰਨਾਮੈਂਟ ਉਡਾਉਣੇ ਨੇ ਤੁਸੀਂ ਮੁਨਸਫ ਤੱਕ ਜਾਣਾ ਜਾਂ ਝੰਡੀ ਤੱਕ ਜਿਹੜਾ ਤੁਸੀਂ ਪਹੁੰਚਣਾ ਇਹ ਬਾਦਾਮ ਵਾਲੇ ਠੀਕ ਹੈ ਜੀ ਜੀ ਉਸਤਾਦ ਮੁਹਤਰਮ ਇੱਕ ਕਿਤਾਬ ਅਤੇ ਹੁਣ ਅਸੀਂ ਬਿਸਮਿਲਾ ਕਰਦੇ ਹਾਂ ਉਸਤਾਦ ਮੁਹਤਰਮ ਨਾਲ ਗੁਫ਼ਤਗੂ ਸ਼ੁਰੂ ਕਰਦੇ ਹਾਂ ਜੀ ਕਿਸੇ ਤਾਰਫ ਦੇ ਤਾਂ ਮੁਹਤਾਜ ਨਹੀਂ ਉਸਤਾਦ ਇਮਤਿਆਜ਼ ਹੀਰਾਬੀਨਾ ਵਾਲੇ ਅਤੇ ਬੜਾ ਆਪਣਾ ਵਕਤ ਸਪੈਂਡ ਕਰਦੇ ਨੇ ਸ਼ੌਕ ਵਾਸਤੇ ਜੀ ਉਸਤਾਦ ਮੁਹਤਰਮ ਤੁਹਾਨੂੰ ਕਿੰਨਾ ਅਰਸਾ ਹੋ ਗਿਆ ਸ਼ੌਕ ਦੇ ਵਿੱਚ ਇਹ ਸ਼ੌਕ ਸ਼ੁਰੂ ਕੀਤੇ ਆ ਸਾਨੂੰ ਤਾਂ ਮਤਲਬ ਕਿਹਨੂੰ ਕਿਹਨੂੰ ਮੈਨੂੰ ਤੇ ਮੇਰੇ ਛੋਟੇ ਭਾਈ ਨੂੰ ਆਬਦ ਸਾਹਿਬ ਜੀ ਠੀਕ ਹੈ ਸਾਡੇ ਮੱਚੂ ਤੇ ਸਾਡੇ ਮਾਮੂ ਨੇ ਪੁੱਤਰ ਰੱਖੇ ਹੁੰਦੇ ਸਨ ਤੇ ਸਾਡਾ ਉਸ ਮਾਮੂ ਨਾਲ ਬੜਾ ਪਿਆਰ ਸੀ ਆ ਗਿਆ ਬੜਾ ਸੀ ਅਸੀਂ ਉਹਦੇ ਕੋਲ ਲੈ ਆਦਾ ਤਾਂ ਜਾਂਦੇ ਆਂਦੇ ਹਾਂ ਉਹਦੇ ਸਨ ਸ਼ੌਕ ਸ਼ੁਰੂ ਹੋਇਆ ਜੀ ਕਿਉਂਕਿ ਜਦੋਂ ਬਹੁਤ ਪੁਰਾਣਾ ਮਗਰ ਸੀ ਅੱਜ ਤੋਂ ਸਮਝੋ ਸੀ ਜਦੋਂ ਵਜੋਂ ਮੈਂ 55 ਸਾਲ ਦਾ ਹੋ ਗਿਆ ਮਾਸ਼ਾ ਅੱਲਾਹ ਸ਼ੌਕ ਸੀ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਉਹ ਐਡਾ ਅੱਛਾ ਸ਼ੌਕ ਨਹੀਂ ਸੀ ਨਾ ਸ਼ੌਕ ਨੂੰ ਐਡਾ ਬਿਹਤਰ ਸਮਝਿਆ ਬਿਲਕੁਲ ਐਸਾ ਹੀ ਸੀ ਕਿਉਂਕਿ ਜਿਹਨਾਂ ਲੋਕਾਂ ਦੇ ਉਸਲੇ ਸ਼ੌਕ ਸੀ ਉਹ ਸਾਰੇ ਮਾੜੇ ਲੋਕ ਸਨ ਔਰ ਉਹ ਮਜ਼ਦੂਰਦਾਰ ਸਨ ਉਹ ਨਹੀਂ ਸਨ ਮਜ਼ਦੂਰੀ ਕਰਦੇ ਅਤੇ ਘਰਾਂ 'ਚ ਕਬੂਤਰਬਾਜ਼ੀ ਕਰ ਛੱਡਦੇ ਸਨ ਉਸ ਵਜ੍ਹਾ ਨਾਲ ਜਿਹੜੇ ਘਰਾਂ 'ਚ ਵੱਡੇ ਪੇਰੇ ਸਮਝਦੇ ਲੋਕ ਸਨ ਉਹ ਇਹਨੂੰ ਅੱਛਾ ਨਹੀਂ ਸਮਝਦੇ ਸਾਡੇ ਵਾਲਾ ਸਾਹਿਬ ਵੀ ਇਹਨੂੰ ਜੀ ਹਬੀਬ ਮੁਗਲ ਸਾਹਿਬ ਸਲਾਮ ਕਹਿ ਰਹੇ ਤੁਹਾਨੂੰ ਅੱਛਾ ਨਹੀਂ
ਅਸਰ ਸਮਝਦੇ ਤੇ ਉਹ ਘਰੋਂ ਚੋਰੀ ਸ਼ੌਕ ਕਰਨਾ ਅੱਜ ਅਬਦੁੱਲਾ ਬਕਰ ਨੂੰ ਵੇਖੇ ਜਦੋਂ ਕਿਸੇ ਅਸੀਂ ਸ਼ੌਕ ਕਰਨਾ ਕਹਿ ਸਕਦੇ ਹਾਂ ਕਿਸੇ ਨੂੰ ਕਹਿੰਦੇ ਅਸੀਂ ਇਹ ਸ਼ੌਕ ਕਰਦੇ ਹਾਂ ਸ਼ੌਕ ਬਹੁਤ ਅੱਛਾ ਬੱਚੇ ਹੁਣ ਯਾਨੀ ਕਿ ਐਜੂਕੇਟਡ ਲੋਕਾਂ ਦੇ ਹੱਥ 'ਚ ਆ ਗਿਆ ਸੁਲਝੇ ਹੋਏ ਲੋਕਾਂ ਦੇ ਹੱਥ 'ਚ ਆ ਗਿਆ ਓਵਰਆਲ ਬਹੁਤ ਅੱਛੇ ਲੋਕ ਉਹਨਾਂ ਦੇ ਜੀ ਜੀ ਇੱਕ ਚੀਜ਼ ਵੀ ਹੋਵੇ ਅਤੇ ਸ਼ਾਇਦ ਕਿਸੇ ਵੀ ਗੇਮ 'ਚ ਇੰਨੇ ਅੱਛੇ ਫੰਕਸ਼ਨ ਇੰਨੇ ਅੱਛੇ ਪ੍ਰੋਗਰਾਮ ਈਵੈਂਟ ਜਿਹੜੇ ਹੁੰਦੇ ਨੇ ਇੰਨੇ ਅੱਛੇ ਆਰਗਨਾਈਜ਼ ਤਰੀਕੇ ਨਾਲ ਜਿਹੜੇ ਹੁੰਦੇ ਨੇ ਕਿਸੇ ਗੇਮ 'ਚ ਵੀ ਨਹੀਂ ਹੁੰਦੇ ਹਰ ਗੇਮ 'ਚ ਹੱਲੜਬਾਜ਼ੀ ਹੁੰਦੀ ਹੈ ਇਹ ਇੱਕ ਐਸਾ ਸ਼ੌਕ ਹੈ ਗੇਮ ਹੈ ਕਿ ਉਹ ਇੱਥੇ ਮਨਜ਼ਮ ਤਰੀਕੇ ਨਾਲ ਉਹਦਾ ਸ਼ੌਕ ਹੁੰਦਾ ਉਹ ਅੱਛੇ ਤਰੀਕੇ ਨਾਲ ਹੁੰਦਾ ਤੁਸੀਂ ਅੱਜ ਦੇ ਸਾਡੇ ਫੰਕਸ਼ਨ ਹੁੰਦੇ ਨੇ ਪੂਰੇ ਪਾਕਿਸਤਾਨ 'ਚ ਜਿਹੜੇ ਤੁਸੀਂ ਮਹਿਮਾਨ ਆਉਂਦੇ ਨੇ ਤੁਸੀਂ ਦੇਖੋ ਕਿ ਕਿੰਨੇ ਅੱਛੇ ਮਨਜ਼ਮ ਜੀ ਬਿਲਕੁਲ ਇਸ ਤਰ੍ਹਾਂ ਹੀ ਕਿੰਨੇ ਅੱਛੇ ਹੁੰਦੇ ਨੇ ਅਤੇ ਉੱਥੇ ਅਸੀਂ ਕਿਹਾ ਇਹ ਟ੍ਰੈਂਡ ਨਹੀਂ ਸੀ ਇਹ ਟ੍ਰੈਂਡ ਅਗਰ ਸ਼ੁਰੂ ਕੀਤਾ ਸੀ ਬੰਧਨ ਮਹਿਰਾਜ ਹਾਲ ਤੋਂ ਅੱਜ ਤੋਂ ਕੋਈ ਅੱਛੇ ਸ਼ਖਸ ਵੀ ਨੇ ਕਹਿਦਾ ਕਿਸੇ ਉਸਤਾਦ ਨੂੰ ਬੜੀ ਇੱਜ਼ਤ ਇਤਰਾਮ ਨਾਲ ਸਟੇਜ 'ਤੇ ਬੁਲਾਓ ਉਹਨੂੰ ਹੱਥ ਪਾਓ ਵੈਲਕਮ ਕਰੋ ਜਿਹੜੇ ਬਾਹਰੋਂ ਸ਼ਹਿਰੋਂ ਜਾਂ ਦੂਜੀ ਜਗ੍ਹਾ ਤੋਂ ਆਏ ਦੇ ਮਹਿਮਾਨ ਨੇ ਉਹਨਾਂ ਨੂੰ ਤਾਰਫ ਦਾ ਪਤਾ ਲੈ ਕੇ ਕਰਨ ਸ਼ਿਫਟ ਸੀ ਜੀ ਜੀ ਅਤੇ ਉਹ ਇੱਕ ਇਬਤਦਾ ਸੀ ਇਸ ਕੰਮ ਨੂੰ ਬਿਹਤਰੀ ਵਾਲੇ ਪਾਸੇ ਜਾਣ ਦੀ ਔਰ ਉੱਥੇ ਫਿਰ ਜੋਰ ਚੱਲਦਾ ਗਿਆ ਹਰ ਸਾਲ ਅਗਲੇ ਸਾਲ ਨੂੰ ਬਿਹਤਰੀ ਆਉਂਦਾ ਗਿਆ ਅਲਹਮਦੁਲਿਲਾ ਪੂਰੇ ਪਾਕਿਸਤਾਨ 'ਚ ਐਡਾ ਵੱਡਾ ਮੇਲਾ ਹੋਇਆ ਸੁੰਦਰ ਬਖਤੀ ਦਾ ਕਿਸੇ ਪਾਸੇ ਕੋਈ ਚੂੰਚਾਂ ਕੋਈ ਮਸਲਾ ਮਸਾਇਲ ਕਿਸੇ ਦਾ ਬਣਫੜ ਸਾਹਮਣੇ ਨਹੀਂ ਆਇਆ ਜਿਹੜਾ ਕਿ ਸਾਲ ਨਾ ਹੋ ਸਕਦਾ ਹੋਵੇ ਮਾੜੀ ਮੋਟੀ ਛੋਟੀ ਮੋਟੀਆਂ ਤਾਂ ਆਉਂਦੀਆਂ ਨੇ ਉਹ ਲੋਕ ਉਹ ਕਾਨੂੰਨ ਦੇ ਤਹਿਤ ਉਹਨੂੰ ਹੱਲ ਕਰ ਲੈਂਦੇ ਉਹਦੇ 'ਚ ਮੇਰੇ ਖਿਆਲ ਉਸਤਾਦ ਮੁਹਤਰਮ ਬਹੁਤਾ ਰੀਜ਼ਨ ਇਹ ਵੀ ਹੈ ਕਿ ਕੁਛ ਰੀਜ਼ਨੇਬਲ ਪੜ੍ਹੇ ਲਿਖੇ ਬੰਦੇ ਇਨਵੋਲਵ ਹੋ ਗਏ ਤੇ ਨੇ ਇਸ ਗੇਮ 'ਚ ਪਹਿਲਾਂ ਇੱਕ ਵਕਤ ਸੀ ਇਸ ਗੇਮ ਨੂੰ ਬੁਰਾ ਤਾਂ ਸਮਝਿਆ ਜਾਂਦਾ ਸੀ ਕਿ ਇਹਦੇ ਜ਼ਿਆਦਾ ਅਨਐਜੂਕੇਟਡ ਲੋਕ ਸਨ ਅਤੇ ਉਹ ਲੜਾਈ ਝਗੜਾ ਬੜਾ ਹੁੰਦਾ ਸੀ ਇਸ ਚੀਜ਼ 'ਚ ਅਸਾਂ ਜਿਹੜਾ ਵਕਤ ਦੇਖਿਆ ਤਾਂ ਛੋਟਿਆਂ ਹੁੰਦਿਆਂ ਉਹਦੇ 'ਚ ਜਦੋਂ ਗਿਆਰਾਂ ਦੇ ਬਾਜ਼ੀ ਹੁੰਦੀ ਸੀ ਬਾਜ਼ੀ ਜੀ ਤਾਂ ਬਹੁਤ ਪੁਰਾਣੀ ਗੱਲ ਹੋਈ ਨਾ ਬਹੁਤ ਪੁਰਾਣੀ ਗੱਲ ਹੈ ਗਿਆਰਾਂ ਦੇ ਬਾਜ਼ੀ ਹੁੰਦੀ ਸੀ ਅਤੇ ਗਿਆਰਾਂ ਬਾਜ਼ੀਆਂ ਦੀ ਇੱਕ ਰੁਪਿਆ ਬਾਜ਼ੀ ਦੇ ਹਿਸਾਬ ਨਾਲ ਗਿਆਰਾਂ ਰੁਪਏ ਬਾਜ਼ੀ ਹੁੰਦੀ ਆਪਣੇ ਛੱਤ ਮਾਲਕ ਭਾਈਆਂ ਨੂੰ ਕਹਾਂਗਾ ਕਿ ਉਹ ਆਇਆ ਚੀਜ਼ਾਂ ਕਰੋ ਜਰਾ ਬਾਈਟ ਕਰਨ ਤਾਂ ਕਿ ਬਹੁਤ ਬਿਹਤਰ ਸ਼ੌਕ ਹੈ ਬਹੁਤ ਬਿਹਤਰ ਹੀ ਬਿਹਤਰ ਹੁੰਦਾ ਜਾਵੇ ਔਰ ਬਿਹਤਰ ਕਿਉਂਕਿ ਸਾਨੂੰ ਦੇਖਣਾ ਚਾਹੀਦਾ ਕਿ ਜਿਹੜੀ ਚੀਜ਼ ਕਮੀ ਪੇਸ਼ੀ ਪੈਦਾ ਕਰਦੀ ਹੈ ਉਹਦੇ ਨਾਲ ਸਾਨੂੰ ਉਹਨੂੰ ਕਰਦੇ ਜਾਈਏ ਤਾਂ ਕਿ ਅਸੀਂ ਅੱਗੇ ਦੀ ਤਰਫ ਵੱਧਦੇ ਜਾਈਏ ਅੱਜ ਮਾਸ਼ਾਅੱਲਾ ਬੜੀ ਇੱਜ਼ਤ ਦੀ ਨਿਗਾਹ ਨਾਲ ਤੁਹਾਡੇ ਸ਼ੌਕ ਨੂੰ ਅਗਰ ਦੇਖਿਆ ਜਾਂਦਾ ਤਾਂ ਮੈਂ ਇਹ ਵਜ੍ਹਾ ਕਿ ਤੁਸੀਂ ਲੋਕ ਜਿਹੜੇ ਉੱਤਰ ਪੱਲ 'ਚ ਆਏ ਹਾਂ ਅਸੀਂ ਤੁਸੀਂ ਸਾਰੇ ਮਿਲ ਕੇ ਅੱਛੇ ਲੋਕ ਨੂੰ ਅੱਛੇ ਲੋਕਾਂ ਦੇ ਕਹਿ ਸਕਦੇ ਕਿ ਬਿਲਕੁਲ ਔਰ ਇਹ ਅਲਹਮਦੁਲਿਲਾ ਇੰਨੀਆਂ ਵੱਡੀਆਂ ਬਾਜ਼ੀਆਂ ਇੰਨੇ ਵੱਡੇ ਸ਼ੌਕ ਇੰਨੇ ਵੱਡੇ ਟੂਰਨਾਮੈਂਟ ਹੁੰਦੇ ਨੇ ਹੁਣ ਦੇਖੋ ਨਾ ਪੰਜਾਬ ਲੈਵਲ ਦਾ ਟੂਰਨਾਮੈਂਟ ਹੁੰਦਾ ਬਿਲਕੁਲ ਇਸ ਤਰ੍ਹਾਂ ਹੀ ਕੋਈ ਬੰਦਾ ਇਹ ਸੋਚ ਸਕਦਾ ਸੀ ਪਹਿਲੇ ਯਾਰ ਕਿ ਅੱਗੇ ਸੋਚਦੇ ਨੂੰ ਕਿ ਇੱਥੇ ਤਾਂ ਆਪਦੇ ਘਰ ਹੋ ਗਏ ਤੇ ਇਹਨੇ ਬੇਈਮਾਨੀ ਕਰ ਲੈਣੀ ਉਹ ਕਹਿ ਲਾਉਂਦੇ ਬੇਈਮਾਨੀ ਕਰ ਲੈਣੀ ਕਾਫੀ ਬਹੁਤ ਜ਼ਿਆਦਾ ਡਿਸਟੈਂਸ ਹੈ ਬਿਲਕੁਲ ਅੱਛੀ ਸਾਡੇ ਲਈ ਆਨਰ ਵਾਲੀ ਗੱਲ ਹੈ ਇੱਜ਼ਤ ਵਾਲੀ ਗੱਲ ਹੈ ਕਿ ਅੱਜ
ਬਿਲਕੁਲ ਇਸ ਤਰ੍ਹਾਂ ਹੀ ਹੈ। ਅਤੇ ਉਸਤਾਦ ਮੋਹਤਰਮ ਤੁਸੀਂ ਕਿੰਨਾ ਦੇ ਸ਼ਾਗਿਰਦ ਹੋ? ਸ਼ੇਖ ਅਫਜ਼ਲ ਸਾਹਿਬ ਜੀ, ਸ਼ੇਖ ਬਰਾਦਰਾਂ ਜਿਹੜੇ ਸਨ ਮਾਸ਼ਾਅੱਲਾ। ਅਤੇ ਕਿਸ ਸੰਨ 'ਚ ਤੁਸੀਂ ਸ਼ਾਗਿਰਦੀ ਤਿਆਰ ਕੀਤੀ ਉਹਨਾਂ ਦੀ? ਕੰਸੈਪਟ ਉਲਟ ਵੀ ਹੋ ਗਿਆ ਸੀ ਕਿ ਉਹ ਬਹੁਤ ਹਾਰ ਵੱਡੇ ਵੱਡੇ ਪੈਣ ਲੱਗ ਪਏ, ਕੋਈ ਪੇਮ ਢਾਉਣ ਲੱਗ ਪਈਆਂ, ਕਿਆ ਐਸੀ ਚੀਜ਼ ਸੀ ਜਦੋਂ ਆ ਕੇ ਮੈਂ ਕੋਸ਼ਿਸ਼ ਕੀਤੀ ਕਿ ਕੰਮ ਖਤਮ ਹੋਏ? ਜੀ ਬਿਲਕੁਲ, ਮੇਰਾ ਖਿਆਲ ਕਿ ਮੈਨੂੰ ਇਹ ਸ਼ਰਫ ਹਾਸਲ ਹੈ ਕਿ ਮੈਂ ਕੰਮ ਪਾ ਚੁੱਕੀ ਸੀ ਇਸ ਚੀਜ਼ ਨੂੰ। ਇੱਕ ਵਕਤ ਚੱਲਿਆ ਸੀ ਜੀ, ਲੇਕਿਨ ਉਹ ਵੈਸੇ ਹੀ ਹੈ, ਠੀਕ ਨਹੀਂ ਸੀ ਬਿਲਕੁਲ। ਬਿਲਕੁਲ। ਤੇ ਉਸਤਾਦ ਮੋਹਤਰਮ ਤੁਸੀਂ ਜਦੋਂ ਸ਼ਾਗਿਰਦ ਪਏ ਸੋ ਤੇ ਉਦੋਂ ਵੀ ਮੂੰਹ ਭਰਾਈ ਕੀਤੀ ਤੇ ਹਾਰ ਪਾਇਆ? ਫੁੱਲਾਂ ਵਾਲਾ ਕਿ ਨੋਟਾਂ ਵਾਲਾ? ਕਾਫੀ ਅਰਸਾ ਹੋ ਗਿਆ ਬਚਪਨ, ਜਿਹੜੇ ਮੇਰੇ ਉਸਤਾਦ ਨੇ ਨਾ ਜੀ ਜੀ, ਉਹਨਾਂ ਦੇ ਬਾਲਕ ਸਾਹਿਬ ਤੇ ਮੇਰੇ ਮਾਮੂ ਸ਼ਹੀਦ ਸਾਹਿਬ, ਠੀਕ ਹੈ, ਉਹਨਾਂ ਦੇ ਸ਼ਹੀਦ ਮੇਰੇ, ਉਹਨਾਂ ਦੇ ਬਾਲਕ ਸਾਹਿਬ ਦੇ ਮੇਰੇ ਮਾਮੂ ਸ਼ਹੀਦ ਸਾਹਿਬ, ਠੀਕ। ਤੇ ਅੱਗੋਂ ਮੈਂ ਆਪਣੇ ਉਸਤਾਦ ਦਾ ਕੱਲੇ ਸ਼ਹੀਦ, ਮਾਸ਼ਾ ਅੱਲਾਹ। ਤੇ ਉਹੀ ਗੱਲ ਕਿ ਇੱਕ ਹੀ ਔਲਾਦ ਹੋਏ ਤੇ ਨੇਕ ਹੋਏ ਤੇ ਬੜੀ ਹੁੰਦੀ ਹੈ। ਅਲਹਮਦੁਲਿਲਾ ਹੁਣ ਅਸੀਂ ਜਿਹਨਾਂ ਨੇ ਹੋਲਡ ਕੀਤਾ, ਅਸਾਂ ਇਹਨਾਂ ਚੀਜ਼ਾਂ ਨੂੰ ਖਤਮ ਕੀਤਾ ਕਿ ਇੱਕ ਬੰਦੇ ਨੇ ਸ਼ੌਕ ਕਰਦਾ, ਅਗਰ ਉਹ ਸ਼ਾਗਿਰਦ ਨਹੀਂ ਜੀ ਤਾਂ ਅਗਰ ਕੋਈ ਅੱਛੀ ਗੱਲ ਕਰਦਾ ਤੁਸੀਂ ਸੁਣ ਲੈਣੀ ਚਾਹੀਦੀ ਹੈ ਬਿਲਕੁਲ। ਉਹਨੂੰ ਆਖ ਅਸਲੇ ਉਹ ਵਿੱਚ ਗੱਲ ਕਰੇ, ਸੁਣ ਲਓ, ਇਹ ਪਤਾ ਨਹੀਂ ਕਿ ਉਹਨੂੰ ਪਤਾ ਚੱਲੇ ਕਿ ਤੂੰ ਬਹਿ ਜਾ ਅਗਲੇ ਦਿਨ ਸਿਰਫ ਬੰਦਾ ਕਰਦਾ। ਤੁਸੀਂ ਇਹ ਗੱਲ ਕਰ ਦਿੱਤੀ, ਮੇਰੇ ਜ਼ਿਹਨ 'ਚ ਇਹੀ ਗੱਲ ਸੀ ਕਿ ਤੁਹਾਡੇ ਨਾਲ ਮੈਂ ਗੱਲ ਕਰਾਂ, ਕਿਉਂਕਿ ਬਾਅਦ ਲੋਕ ਐਸਾ ਹੁੰਦੇ ਨੇ ਉਹ ਆਉਂਦੇ ਨੇ ਤੂੰ ਸ਼ਾਗਿਰਦ ਕਿਦਾਂ, ਤੂੰ ਉਸਤਾਦ ਹੈ ਐਵੇਂ, ਯਾਨੀ ਕਿ ਜਿਹੜੀ ਗੱਲ ਉਹਨਾਂ ਦੇ ਅਗੇਂਸਟ ਆਉਂਦੀ ਹੋਏ ਉਹਦੇ ਤੇ ਫਿਰ ਐਲੀਗੇਸ਼ਨ ਲੰਦ ਨੇ ਇਸ ਤਰ੍ਹਾਂ। ਅੱਛੀ ਗੱਲ ਕਰਨ ਲਈ ਤੁਹਾਨੂੰ ਸੁਣਨ ਦੀ ਮੰਗ, ਸੱਚੀ ਗੱਲ ਨੂੰ ਤੁਹਾਡੇ ਚ ਜ਼ਰੂਰਤ ਹੋਣੀ ਚਾਹੀਦੀ ਹੈ, ਤਾਂ ਹੀ ਤੁਸੀਂ ਵੀ ਅੱਗੋਂ ਸਿੱਖ ਸਕਦੇ ਹੋ। ਅਗਰ ਤੁਸੀਂ ਕਿਸੇ ਦੀ ਗੱਲ ਸੁਣ ਨਹੀਂ ਸਕਦੇ ਤਾਂ ਤੁਸੀਂ ਸਿੱਖ ਨਹੀਂ ਸਕਦੇ ਬਿਲਕੁਲ, ਕਿ ਤੁਸੀਂ ਤੁਹਾਡੇ ਜ਼ਿਹਨ 'ਚ ਕਿ ਮੈਂ ਜਿਹੜੀ ਗੱਲ ਤੇ ਮੈਂ ਸਹੀ ਹਾਂ, ਚਾਹੇ ਤੁਸੀਂ ਗਲਤ ਹੋ ਤਾਂ ਫਿਰ ਤੁਸੀਂ ਗਲਤ ਪਾਸੇ ਟੁੱਟ ਜਾਏਗਾ ਬਿਲਕੁਲ ਇਸ ਤਰ੍ਹਾਂ ਹੀ। ਲੇਕਿਨ ਤੁਹਾਨੂੰ ਕੋਈ ਬੰਦਾ ਗੱਲ ਕਰੇ ਤਾਂ ਉਹਨੂੰ ਸੋਚੋ, ਗੌਰ ਜ਼ਰੂਰ ਕਰੋ ਕਿ ਯਾਰ ਅੱਛੀ ਗੱਲ ਕਿਹੜੀ ਹੈ, ਅੱਛਾਈ ਦਾ ਸਾਥ ਦਿਓ, ਭਾਵੇਂ ਮੇਰੇ ਅਗੇਂਸਟ ਕਿਉਂ ਨਹੀਂ ਜਾਂਦੀ। ਬਿਲਕੁਲ, ਉਹ ਸਭ ਤੋਂ ਅੱਛੀ ਗੱਲ ਹੈ ਇਹਦੇ ਕਿ ਜਿਹੜਾ ਸਭ ਤੋਂ ਵੱਡਾ ਸਬਕ ਦੁਨੀਆ ਦੇ ਉੱਤੇ, ਤੁਸੀਂ ਆਪਣੀ ਜ਼ਾਤੀ ਜ਼ਿੰਦਗੀ 'ਚ, ਕਬੂਤਰ ਪੰਥੀ 'ਚ ਜਾਂ ਕਿਸੇ ਹੋਰ ਕੰਮ 'ਚ, ਕੋਈ ਵੀ ਫੈਸਲਾ ਕਰਨ ਤੋਂ ਪਹਿਲਾਂ, ਕਿਸੇ ਦਾ ਫੈਸਲਾ ਕਰਨ ਤੋਂ ਪਹਿਲਾਂ ਆਪਣੇ ਆਪ ਉਸ ਜਗ੍ਹਾ 'ਤੇ ਰੱਖੋ ਕਿ ਮੈਂ ਅਗਰ ਇੱਥੇ ਹੋਵਾਂ
ਤੇ ਮੈਂ ਮੇਰੇ ਨਾਲ ਮੈਨੂੰ ਇਹ ਗੱਲ ਹੁੰਦੀ ਹੋਵੇ ਤੇ ਕੀ ਮੈਂ ਕੀ ਕਰਦਾ? ਬਿਲਕੁਲ ਮੈਂ ਵੀ ਕਿਸੇ ਦੇ ਕੋਲ ਗੱਲ ਲਾ ਦੇਣਾ ਕਿ ਵੀ ਇਹਨੂੰ ਇੰਜ ਕਰਾਇਆ ਤੇ ਇਹ ਕੀਤਾ ਤੇ ਇਹਨੂੰ ਸਰਾਇ ਮੌਤ ਦੇ ਦਿਓ। ਮੈਂ ਸੋਚਿਆ ਕਿ ਮੈਂ ਕੀਤਾ ਹੁੰਦਾ ਤੇ ਮੈਨੂੰ ਅਗਲਾ ਕਹਿੰਦਾ ਸਰਾਇ ਮੌਤ ਦੇ ਦਿਓ ਤੇ ਮੈਂ ਕਿਹੜੀ ਸਜ਼ਾ ਮੰਗਦਾ? ਤੇ ਫਿਰ ਮੈਨੂੰ ਅਗਲੇ ਨੂੰ ਵੀ ਉਹ ਸਜ਼ਾ ਦੇਣੀ ਚਾਹੀਦੀ ਜਿਹੜੀ ਮੈਂ ਆਪਣੇ ਲਈ ਤਜਵੀਜ਼ ਕਰ ਸਕਦੀ। ਬਿਲਕੁਲ ਇਸ ਤਰ੍ਹਾਂ ਇਹ ਵੀ ਤੁਸੀਂ ਅੱਛਾ ਫੈਸਲਾ ਕਰ ਸਕਦੇ, ਪਰ ਕਿਸੇ ਨੂੰ ਤੇ ਜੋ ਮਰਜ਼ੀ ਬੰਦਾ ਕਹਿੰਦਾ ਇਹਨੂੰ ਐ ਕਰ ਦੋ ਮੇਰੇ ਵਾਲੇ, ਦੂਸਰੇ ਵਾਸਤੇ ਤਾਂ ਐਲੀਗੇਸ਼ਨ ਬੜੀਆਂ ਬੰਦਾ ਕੱਢ ਲੈਂਦਾ। ਬਿਲਕੁਲ ਠੀਕ ਹੈ। ਉਸਤਾਦ ਮੋਹਤਰਮ ਜਦੋਂ ਸ਼ਾਗਿਰਦੀ ਇਖਤਿਆਰ ਕੀਤੀ ਤੇ ਫਿਰ ਕਿੰਨੀ ਦੇਰ ਬਾਅਦ ਉਸਤਾਦੀ ਤੁਸੀਂ ਉਹਨਾਂ ਕੋਲ ਮਿਲੀ ਤੁਹਾਨੂੰ, ਜਿਹੜਾ ਤੁਸੀਂ ਦੱਸਿਆ ਕਿਸ ਤਰ੍ਹਾਂ ਦਾ ਸ਼ਾਗਿਰਦੀ? ਤਾਂ ਤੁਸੀਂ ਇਹ ਸਮਝੋ ਕਿ ਬਚਪਨ ਤੋਂ ਮੈਂ ਉਹਨਾਂ ਦੇ ਨਾਲ ਸਾਂ ਜੀ, ਔਰ ਉਹਨਾਂ ਦੇ ਨਾਲ ਹੀ ਸ਼ੌਕ ਕਰੀਦਾ ਸੀ, ਔਰ ਉਹਨਾਂ ਦੀ ਤਾਬੇਦਾਰੀ ਵੀ ਅਸੀਂ ਸਾਰਾ ਕੁਝ ਕੀਤਾ। ਮਾਸ਼ਾ ਅੱਲਾਹ। ਅਤੇ ਜਦੋਂ ਸ਼ਾਗਿਰਦੀ ਉਸਤਾਦ ਦੀ ਇੱਕ ਫਾਰਮੈਲਿਟੀ ਪੂਰੀ ਕੀਤੀ ਸੀ ਤਾਂ ਕਿ ਉਦੋਂ ਇਹ ਟ੍ਰੈਂਡ ਹੁੰਦਾ ਸੀ ਕਿ ਸਾਡੀ ਆਦਤ ਸੀ ਕਿ ਸੀਗਾ ਤੇ ਫਿਰ ਕਰਕੇ ਵਿੱਚ ਗੱਲ ਕਰ ਲਿਆ ਨਹੀਂ ਬੋਲਦਾ ਨਾ, ਤਾਂ ਉਹ ਮੈਨੂੰ ਸਾਲ ਉਹਨਾਂ ਨੇ ਗੱਲ ਕਹੀ ਕਹਿੰਦੇ ਪੁੱਤਰ ਤੂੰ ਗੱਲ ਵੀ ਕਰ ਸਕਦਾ ਤਾਂ ਤੂੰ ਬੋਲ ਵੀ ਸਕਦਾ ਤੇ ਬਿਹਤਰ ਇੱਕ ਤੂੰ ਹੈ ਕਰ ਲੈ। ਸਾਡੀ ਸ਼ਹੀਦੀ ਜਿਹੜੀ ਫਿਰ ਅਸਾਂ ਦਰਸ਼ਨ ਕੀਤੀ ਉਦੋਂ ਹੀ ਸ਼ਹੀਦ ਹੋਇਆ ਤਾਂ ਉਦੋਂ ਸਾਲ ਹੋ ਗਏ। ਠੀਕ ਹੈ। ਅਤੇ ਉਸ ਤੋਂ ਬਾਅਦ ਫਿਰ ਤੁਸੀਂ ਕੋਈ ਬਾਜ਼ੀਆਂ ਸ਼ਾਜ਼ੀਆਂ ਖੇਡਦੇ ਰਹੇ ਹੋ? ਬਾਜ਼ੀਆਂ ਜਦੋਂ ਮੈਂ ਸ਼ਹੀਦ ਤਾਂ ਨਹੀਂ ਸਨ ਜੀ ਜੀ, ਬਾਜ਼ੀਆਂ ਅਸੀਂ ਉਦੋਂ ਵੀ ਖੇਡਦੇ ਰਹੇ ਹਾਂ, ਲੇਕਿਨ ਇਹ ਕਿ ਮਸਲ ਨਾ ਸਵਾਦ ਹੋਰਾਂ ਦੇ ਨਾਮ। ਠੀਕ ਹੈ। ਸਵਾਦ ਹੋਰਾਂ ਦੇ ਨਾਮ ਦੇ ਨਾਲ ਬਾਜ਼ੀਆਂ ਲਾਉਂਦੇ ਗਏ। ਬਾਜ਼ੀਆਂ ਅਸੀਂ ਬਹੁਤ ਪੁਰਾਣੇ ਤੋਂ, ਵੈਸੇ ਕਿ ਜਦੋਂ ਮੈਂ ਕੁਆਰਾ ਸਾਂ ਉਦੋਂ ਤੋਂ ਬਾਜ਼ੀਆਂ ਠੀਕ ਹੈ ਖੇਡਦੇ ਹਾਂ, ਔਰ ਹੁਣ ਤੱਕ ਲਗਾਤਾਰ ਹੀ ਖੇਡੀਆਂ ਨੇ। ਹੁਣ ਇਹ 2 ਸਾਲ 2.5 ਸਾਲ ਹੋਏ ਨੇ ਕਿ ਸਾਨੂੰ ਘਰ ਦੇ ਮਸਲਾ ਪਟਿਆਲਾ ਦੇ ਨਾਲ ਮੇਰੇ ਵਾਲਾ ਬਣਿਆ ਸੀ ਜੀ ਜੀ ਬਿਲਕੁਲ, ਉਹਦੀ ਵਜ੍ਹਾ ਦੇ ਨਾਲ ਫਿਰ ਅਸੀਂ ਸ਼ੌਕ ਨਹੀਂ ਕਰ ਸਕਦੇ। ਠੀਕ ਹੈ। ਅੱਛਾ ਇੱਕ ਹੋਰ ਗੱਲ, ਤੁਸੀਂ ਇਹ ਗੱਲ ਕੀਤੀ ਹੈ ਤੇ ਕਿ ਤੁਸੀਂ ਮਹਿਲ 2 ਜਾਂ 3 ਸੀਜ਼ਨ ਹੋ ਗਏ ਨੇ ਆਪਣੀ ਇੱਥੋਂ ਛੱਤ ਤੋਂ ਸ਼ੌਕ ਨਹੀਂ ਕਰ ਰਹੇ, ਕਿਉਂਕਿ ਮੈਂ ਬਾਅਦ ਜਗ੍ਹਾ 'ਤੇ ਗਿਆ ਤਾਂ ਫਿਰ ਗੱਲਾਂ ਬਾਤਾਂ ਹੁੰਦੀਆਂ ਨੇ, ਕੋਈ ਕਿਸੇ ਤਰੀਕੇ ਨਾਲ ਕਰਦਾ ਕੋਈ ਕਿਸੇ ਤਰੀਕੇ ਨਾਲ, ਤਾਂ ਤੁਸੀਂ ਕੋਈ ਐਕਸਪਲੇਨ ਕਰ ਸਕੋ ਕਿ ਕੀ ਰੀਜ਼ਨ ਕਿ ਜਿਹੜੀਆਂ ਤੁਸੀਂ 2-3 ਸੀਜ਼ਨ ਹੋ ਗਏ ਬਾਜ਼ੀਆਂ ਨਹੀਂ ਪਏ ਖੇਡਦੇ ਆਪਣੀ ਛੱਤ ਤੋਂ ਜਾਂ ਕੱਪ ਨਹੀਂ ਉਡਾ ਰਹੇ? ਜੀ ਉਹ ਵੀ ਨਹੀਂ, ਛੋਟੇ ਭਾਈ ਦਾ ਬੇਟਾ ਉਸਤਾਦ ਅਬਦ ਸਾਹਿਬ ਦੇ ਜਿਹੜਾ ਸਾਹਿਬ ਦਾ ਬਿਮਾਰ ਹੋ ਗਿਆ ਜੀ, ਬਿਮਾਰੀ ਬੜੀ ਖਤਰਨਾਕ ਸੀ ਜੀ, ਸਵੀਅਰ ਸੀ ਕਾਫੀ। ਠੀਕ ਹੈ, ਅੱਲਾ ਜੀ ਨਸੀਬ ਕਰੇ। ਕਿਉਂਕਿ ਬਾਹਰ ਅੰਦਰ ਮੈਂ ਹੀ ਘਰ ਤੋਂ ਜਾਂਦਾ ਨਾ ਡਾਕਟਰਾਂ ਚੱਕਦਾ, ਤਾਂ ਮੈਂ ਉਹਦੇ ਨਾਲ ਸਤਾ ਰਹਿਣਾ ਪੈਂਦਾ ਸੀ 10-10 ਦਿਨ 15-15 ਦਿਨ 20-30 ਦਿਨ, 2-3 ਦਿਨ ਘਰ ਆਏ ਫਿਰ ਸਤਾ ਟੋਲੇ, 2-4 ਦਿਨ ਘਰ ਆਏ ਫਿਰ ਸਤਾ ਟੋਲੇ, ਤਾਂ ਫਿਰ ਇਸ ਦੌਰਾਨ ਸ਼ੌਕ ਨਹੀਂ ਸੀ ਹੋ ਸਕਦਾ। ਬਿਲਕੁਲ। ਅਤੇ ਇਹ ਸਾਰਿਆਂ ਨੂੰ ਇਸ ਚੀਜ਼ ਦਾ ਦੇਖਦਾ ਮੈਂ ਕਿ ਜਿਹੜੇ ਬੰਦੇ ਛੁੱਟੀ ਹੁੰਦੇ ਕਿ ਟੀਮ ਵਰਕ ਹੈ। ਬਿਲਕੁਲ ਇਸ ਤਰ੍ਹਾਂ ਹੀ ਹੈ, ਇਕੱਲਾ ਬੰਦਾ ਨਹੀਂ ਕੁਛ ਕਰ ਸਕਦਾ, ਅਤੇ ਹਰ ਟੀਮ ਵਿੱਚ ਹਰ ਮੈਂਬਰ ਹੁੰਦਾ ਹੈ, ਉਹ ਆ ਪੂਰਾ ਕੋਈ ਵੀ ਕੰਮ ਹੈ ਜਿਸਾ ਹੁਣ ਅਸੀਂ ਕਿਤਾਬ ਬਣਾਈਏ ਜੀ ਜੀ, ਇਹ ਸਾਡੇ ਪੂਰਾ ਟੀਮ ਵਰਕ ਹੈ। ਬਿਲਕੁਲ। ਇਹ ਪੂਰਾ ਬੜੇ ਉਸਤਾਦਾਂ ਦੀ ਐਫਰਟ ਹੈ ਜਿਹਦੇ 'ਚ ਮੋਹਿਤ ਰਾਜ ਘੁੰਮਾ ਨੇ, ਆਸ਼ਕ ਸੈਨ ਨੇ, ਔਰ ਦੀਗਰ ਸਾਡੇ ਉਸਤਾਦ ਦਾ ਜੀ ਮੈਂ ਪੜ੍ਹੇ ਨੇ ਕਾਫੀ ਲੰਮੀ ਲਿਸਟ ਹੈ ਨਾ, ਨਹੀਂ ਅਸੀਂ ਬਕਾਇਦਾ ਇਹਨਾਂ ਨਾਲ ਗਾਇਬ ਗਏ ਮਸ਼ਵਰੇ, ਕਿਸੇ ਵੀ ਚੀਜ਼ ਨੂੰ ਚੇਂਜ ਕਰਨ ਲਈ ਅਸੀਂ ਇਹਨਾਂ ਸਾਰਿਆਂ ਨਾਲ ਮਸ਼ਵਰਾ ਕਰਦੇ ਹਾਂ, ਜੋ ਬਸ਼ਰ ਹੈ ਜਿਸ ਤਰ੍ਹਾਂ ਉਹਨਾਂ ਨੂੰ ਸਾਡੀ ਇਨਸਾਫ ਭੇਜੀ ਹੈ ਸਾਰੀ, ਮਲਕ ਆਦਲ ਮਾਂ ਨੇ, ਅਰਸ਼ਦ ਭਾਈ ਨੇ, ਅਰਸ਼ਦ ਠੇਕੇਦਾਰ ਹੈ, ਜਹਾਂਗੀਰ ਭਾਟੇ ਇਸਲਾਮ ਖਾਨ ਨੇ, ਜਾਂ ਹੋਰ ਮਜ਼ੀਦ ਅਸੀਂ ਇਹ ਨਹੀਂ ਸਮਝਦੇ ਕਿ ਭਾਈ ਕੋਈ ਬੰਦਾ ਕਿਹੜੇ ਵੀ ਸਾਡੇ, ਅਸੀਂ ਸਮਝਦੇ ਹਾਂ ਕਿ ਬੰਦਾ ਸਾਨੂੰ ਮੁਫੀਦ ਮਸ਼ਵਰਾ ਦੇ ਸਕਦਾ, ਜਾਂ ਕਿਸੇ ਦੀ ਦਾਵੀ ਹੈ ਬਗੈਰ ਕਿਸੇ ਵਜ੍ਹਾ ਤੋਂ ਕਿ ਭਾਈ ਰਿਹਾ ਮਸਲਾ ਹੈ ਕਹਿੰਦੇ ਵਿੱਚ ਐਸ ਨਾ ਕਰੋ ਹੋ ਜਾਏ, ਅਗਰ ਉਹ ਬਿਹਤਰ ਲੱਗਿਆ ਤਾਂ ਸਾਨੂੰ ਸ਼ਾਮਲ ਜ਼ਰੂਰ ਕਰ ਲਿਆ, ਮੈਂ ਨਹੀਂ ਕਹਿ ਰਿਹਾ ਕੌਣ ਹੈ ਸਾਨੂੰ ਕਹਿਣ ਵਾਲਾ। ਬਿਲਕੁਲ। ਨਾ ਹੋਣਾ ਚਾਹੀਦਾ। ਬਿਲਕੁਲ। ਜਿਹੜਾ ਬੰਦਾ ਕਹਿ ਕੋਈ ਗੱਲ ਕਹਿੰਦਾ ਉਹਦੀ ਦੋ ਦੁਆਰ ਸੁਣੋ ਜ਼ਰੂਰ, ਗੌਰ ਕਰੋ ਅਗਰ ਛਿੱਲੇ ਕੇ ਦਿਖਾਉਣ ਨੂੰ। ਬਿਲਕੁਲ ਇਸ ਤਰ੍ਹਾਂ ਹੀ ਹੈ। ਅਤੇ ਉਸਤਾਦ ਮੋਹਤਰਮ ਇਸ ਅਰਸੇ 'ਚ ਤੁਸੀਂ ਕਿਹੜੀ ਕਿਹੜੀ ਬਰੀਡ ਆਪਣੀ ਬਣਾਈ ਹੈ? ਜਿਹੜੀ ਅਸਾਂ ਆਪਣੀ ਬਰੀਡ ਬਣਾਈ ਹੈ ਨਾ, ਉਹ ਤਾਂ ਅਸਾਂ ਬਣਾਇਆ ਨੇ ਕਮਲ ਕੁੱਤਾ ਜੀ ਨਾਲ, ਕਾਫੀ ਫੇਮਸ ਵੀ ਨੇ, ਕਾਫੀ ਫੇਮਸ ਨੇ। ਉਹਨਾਂ ਦੀ ਬੇਸ ਕੀ ਹੈ? ਗੱਲ ਸੱਚੀ ਕਰਨੀ ਚਾਹੀਦੀ ਹੈ। ਬਿਲਕੁਲ। ਅਤੇ ਬੇਸ ਇਸ ਤਰ੍ਹਾਂ ਕਿ ਬਹੁਤ ਪਹਿਲਾਂ ਜਦੋਂ ਗਹਿਰੀਆਂ ਅੱਖਾਂ ਵਾਲਿਆਂ ਕਬੂਤਰਾਂ ਦਾ ਟ੍ਰੈਂਡ ਸੀ ਜੀ, ਉਦੋਂ ਸਾਡੇ ਕੋਲ ਚੂਪੇ ਕਬੂਤਰ ਜਿਹੜੇ ਕਾਲੇ ਮੂੰਹ ਵਾਲੇ ਨੇ ਪੱਕੀਆਂ ਅੱਖਾਂ ਦੇ ਸਨ। ਬਿਲਕੁਲ। ਅਤੇ ਆਪਸ ਸਾਨੂੰ ਕਹਿਣ ਲੱਗੇ ਯਾਰ ਜਿਹੜੇ ਕੋਈ ਯਾਰ ਦੋਸਤ ਆਉਂਦੇ ਨੇ ਇਹ ਕਬੂਤਰ ਵਧੇਰੇ ਕਰਦੇ ਨੇ,
ਅੱਜਕੱਲ ਟ੍ਰੈਂਡ ਕਾਲ ਗਹਿਰੀਆਂ ਅੱਖਾਂ, ਗਹਿਰੀਆਂ ਅੱਖਾਂ ਦਾ ਇੱਕ ਜੋੜਾ ਬਣਾ, ਉਹਦੇ ਬੱਚੇ ਬੁੱਚੇ ਕੱਟ ਕੁੱਟ ਕੇ ਰੱਖਦੇ ਆ, ਚਲੋ ਉਹ ਭੁਗਤ ਖਤਮ ਕਰਨਗੇ, ਠੀਕ ਹੈ, ਤੇ ਇਹ ਬੱਚੇ ਰਹਿਣਗੇ ਸਹੀ। ਇਸ ਦੌਰਾਨ ਮੈਂ ਅੱਲਾ ਨੂੰ ਜੰਨਤ ਸੀ ਕਰੇ ਜਿੱਥੇ ਕੱਕੜੀਆਂ ਵਿੱਚ ਚੜ੍ਹਦੇ ਹਾਂ, ਮਤਲਬ ਕਿਸਾਨ ਹੁੰਦਾ ਸੀ, ਅੱਲਾ ਜੰਨਤ ਸੀ ਪੇ ਮਲਕ ਸਾਹਿਬ ਸਨ, ਮਲਕ ਸਾਹਿਬ ਘੋੜਿਆਂ ਵਾਲੇ ਜੁੱਤੀਆਂ ਵਾਲਾ ਸ਼ੁਰੂ ਵੱਖਰੇ, ਉਹ ਵੱਖਰੇ ਹੋ ਤਾਂ ਪਰਾਂ ਸਨ, ਪਰਾਂ ਸਨ, ਅਤੇ ਮਲਕ ਸਾਹਿਬ ਸੀ ਘੋੜਿਆਂ ਵਾਲਾ, ਇਹਨੇ ਨਾਲ ਦੁਕਾਨ ਰੱਖੀ ਹੁੰਦੀ ਸੀ ਕਬੂਤਰਾਂ, ਕੁਦਰਤੀ ਮੇਰੇ ਨਾਲ ਉਹ ਬੜਾ ਪਿਆਰ ਕਰਦਾ ਸੀ, ਇਸ ਚੀਜ਼ ਦਾ ਕਿ ਕੁਛ ਕੁਛ ਚੰਗਾ ਕੁਛ ਕਰੋ ਬਣਾਉਂਦਾ ਸੀ, ਉਹਦੀ ਪਹਿਲੀ ਤਰਜੀਹ ਹੁੰਦੀ ਸੀ ਕਿ ਮੈਨੂੰ ਦੇਵੇ, ਠੀਕ ਹੈ, ਇੱਦਾਂ ਮੈਂ ਮੋਟਰਸਾਈਕਲ ਦੇ ਡਿੱਬਿਆਂ ਦੀ ਧੱਕੀਆਂ ਚਾੜਨਾ ਪਿਆ, ਤਾਂ ਉਹਨੇ ਮੈਨੂੰ ਆਵਾਜ਼ ਦਿੱਤੀ ਬਾਬੂ ਜੀ ਗੱਲ ਸੁਣ ਲਿਆ, ਮੈਂ ਰੁਕਿਆ, ਮੈਂ ਕਿਹਾ ਬੱਚਾ ਇੱਕ ਤੁਹਾਡੇ ਲਈ ਰੱਖਿਆ, ਮੈਂ ਕਿਹਾ ਮੈਂ ਵਾਪਸੀ ਲੈਂਦਾ ਗਿਆ, ਉਹ ਮੈਂ ਵਾਪਸੀ ਆਉਂਦੇ ਹੋਇਆ ਬੱਚਾ ਉਹਦੇ ਕੋਲੋਂ ਲਿਆ, ਬੱਚਾ ਉਸ ਲਾਲ ਰੰਗ ਰੱਖਿਆ ਦਾ ਸੀ ਹੋਰ ਪਤਾ, ਉਹ ਰਾਤ ਰਿਹਾ ਦਾ ਬੱਚਾ ਕਿਸੇ ਨੇ ਫੜਿਆ, ਉਹਨੇ ਬਿਮਾਰ ਸਮਝ ਕੇ, ਜੀ ਜੀ ਕਰੋ ਗੱਲ, ਹਾਂ ਉਹਨੇ ਬਿਮਾਰ ਸਮਝ ਕੇ ਨਾ ਤਾਂ ਉਹਨੂੰ ਮਲਕ ਸਾਨ ਦੇ, ਮਲਕ ਸਾਨ ਸ਼ਨਾਖਤ ਬੜੀ ਸੀ, ਉਹਨੇ ਉਹ ਬੱਚਾ ਜਿਹੜਾ ਨਾ ਮੈਂ ਵਾਪਸ ਲੈਣ ਦਾ, ਅਤੇ ਉਹ ਸੀ ਗਹਿਰੀਆਂ ਅੱਖਾਂ ਦਾ, ਕੁੱਟ ਗਹਿਰੀਆਂ ਅੱਖਾਂ, ਜਿਵੇਂ ਕੋਈ ਬੰਦ ਅੱਖ ਗਿਆ, ਬੰਦ ਗਹਿਰੀ ਅੱਖ, ਬੰਦ ਅੱਖ, ਉਹ ਸੀ ਚੂਹਾ ਬਟੇਰਾ, ਠੀਕ ਹੈ, ਚੂਹਾ ਅਤੇ ਬਟੇਰਾ, ਮੈਂ ਛੋਟੇ ਨੂੰ ਆ ਕੇ ਆਪ ਨੂੰ ਕਿਹਾ, ਮੈਂ ਕਿਹਾ ਲੈ ਵੀ ਭੱਠੀ ਲੱਭ ਜਾਈਏ, ਭੱਠਾ ਵੀ ਕਦੋਂ ਲੈ ਲੈਣੇ, ਉਸੇ ਤਰ੍ਹਾਂ ਹੀ ਇਸ ਤਰ੍ਹਾਂ ਮੈਂ ਗਹਿਰੀ ਅੱਖਾਂ ਵੀ ਅੱਛੇ ਕਬੂਤਰਾਂ ਦੀ ਤਲਾਸ਼ ਹੋਈ ਸਨ, ਅਤੇ ਮੈਨੂੰ ਇੱਕ ਮੁੰਡਾ ਅੰਗੂ ਅੰਗੂ ਹੈ ਅੱਛੇ ਹਾਂ ਦੀ ਛੱਤ ਦਾ ਸ਼ੌਕ ਕਰਦਾ ਸੀ, ਬਾਜਾਂ ਦਾ ਭਾਈ ਅੱਛਾ ਨਾ ਉਹਨਾਂ ਦੀ ਛੱਤ, ਠੀਕ ਹੈ, ਉਹਨੂੰ ਮੈਂ ਕਿਹਾ ਫੜੇ ਫੜਾ ਇੱਕ ਕਬੂਤਰ ਮੁੱਲ ਵੇਚਦੇ ਨੇ, ਹੈ ਨਹੀਂ, ਉਹਨੇ ਕਿਹਾ ਹੈ, ਉਹ ਕੁੜੀਆਂ ਘੋੜਿਆਂ ਨੂੰ ਲਾਂਦਾ ਦਿੰਦਾ, ਉਹਨੇ ਮੈਨੂੰ ਉਦੋਂ 17 ਕਬੂਤਰ ਲਿਆਂਦੇ, ਜਿਹਨਾਂ 'ਚ ਪੱਠਾ ਸੀ ਪੰਜ ਪੰਜ ਕੜੀ ਦਾ, ਉਹ ਸੀ ਪਟੇਰਾ ਪੈਂਤੀਆਂ ਦਾ, ਛੱਤ ਵਾਲਾ ਪਾਣੀ ਸੀ, ਉਹ ਮੈਂ ਉਹ ਵੀ ਕਹਿ ਨਹੀਂ ਅੱਖਾਂ ਵਾਲਾ ਸੀ, ਉਹ ਜਿਸ ਵੇਲੇ ਪੱਠਾ ਮੈਂ ਦੇਖਿਆ ਬਾਹਰੋਂ ਵੱਢਿਆ ਵਾਲਾ ਸੀ, ਉਹ ਮੈਂ ਉਸ ਪੱਠੇ ਦੀ ਹਾਲਤ ਪਾਕਿਸਤਾਨ 16 ਵੀ ਮੋਲੀ ਜੇ, ਹਾਲਾਂਕਿ ਉਹ ਪਾਕਿਸਤਾਨ ਮੇਰੇ ਪਸੰਦ ਹੈ ਨਹੀਂ, ਜ਼ਰੂਰਤ ਦੇ ਨਹੀਂ ਸਾਨੂੰ, ਮੈਂ ਇੱਕ ਰੱਖ ਲਿਆ, ਦੂਜੇ ਮੈਂ ਲਾਇਆ ਅਤੇ ਦੋਸਤਾਂ ਨੂੰ ਦੇ ਛੜੇ, ਜਦੋਂ ਉਹ ਪੱਠੀ ਪੱਠਾ ਬਣਿਆ ਉਹ ਮੈਂ ਜੋੜਾ ਲਾ ਦਿੱਤਾ, ਉਹ ਇੱਕ ਬੱਚਾ ਨਿਕਲਿਆ ਉਹਦਾ, ਪਹਿਲੇ ਉਹਨਾਂ ਨੇ ਇੱਕ ਹੀ ਬੱਚਾ ਪਾਲਿਆ ਅਤੇ ਉਹ ਮੈਂ ਛੱਡ ਲਿਆ ਉਗੜਨ ਵਾਲੇ, ਛੋਟੇ ਨੂੰ ਜਿਹੜੇ ਨਾ ਮੈਨੂੰ ਆਪ ਕਹਿੰਦਾ ਯਾਰ ਗਹਿਣੀਆਂ ਅੱਖਾਂ ਲੈ ਛੱਡ, ਤੂੰ ਕਹਿੰਦੀ ਇਹਨੂੰ ਛੱਡ ਲਿਆ ਕਿਸੇ ਦੇਣ 'ਤੇ ਕੰਮ ਹੈ ਕਿ ਯਾਰ ਆ, ਹੁਣ ਮੈਂ ਛੱਡ ਲਿਆ ਇਹਨੂੰ, ਤਾਂ ਉਹ ਵੇਚਣ ਦੇ ਅਤੇ ਬਾਕੀ ਅੱਗੋਂ ਕੱਟ ਲਾਂਗੇ ਇਹਨੂੰ ਜੋੜਾ ਕੋਈ, ਜੋ ਬੱਚਾ ਮੈਂ ਗਿਝਾਇਆ ਅਤੇ ਬੱਚਾ ਢੁੱਡਣਾ ਸ਼ੁਰੂ ਹੋਇਆ, ਅਤੇ ਜਦੋਂ ਮੈਂ ਵੱਡੇ ਕਬੂਤਰ ਪੈਂਦੇ ਹਾਂ ਬੱਚਾ ਵੀ ਉਹਨਾਂ ਦੇ ਨਾਲ ਪੈਂਦਾ, ਮਾਸ਼ਾਅੱਲਾ, ਜਦੋਂ ਪਹਿਲਾਂ ਮੁੰਡੇ ਵਾਲਾ ਕੱਪ ਉੱਡਿਆ, ਸਭ ਤੋਂ ਪਹਿਲਾਂ ਇੱਥੇ ਸਿਆਲਕੋਟ ਮੁੰਡੇ ਵਾਲਾ ਕੱਪ ਉੱਡਿਆ, ਉਹਦੇ 'ਚ ਮੈਂ ਉਹ ਪੱਠਾ ਉਗਾਇਆ, ਪੂਰਵੇਂ ਪਰਾਂ 'ਤੇ ਪੱਠਾ ਬਣ ਗਿਆ, ਅਤੇ ਕਰਨਲ ਨਾਂ ਕਿਸ ਤਰ੍ਹਾਂ ਪਿਆ ਉਹ ਵੀ ਮੈਂ ਤੁਹਾਨੂੰ ਸ਼ੇਅਰ ਕਰਦਾ ਵਾਂ, ਉਹ ਖਲੋਂਦਾ ਇੰਨਾ ਅੱਛਾ ਸੀ ਆਕੜ ਕੇ, ਕਿਸੇ ਵੀ ਜਿਸਾਂ ਅੱਜ ਕੱਲ੍ਹ ਉਹ ਤੁਸੀਂ ਕੈਲੀ ਕਸੂਰੀ ਦੇਖਣਾ ਇੰਜ ਖਲੋਂਦੇ, ਅਤੇ ਜੋ ਕਹਿੰਦਾ ਇਹ ਕਬੂਤਰ ਸਾਡਾ ਕਿਲੋ ਪੱਠਾ ਇੰਜ ਹੀ ਖਲੋਂਦਾ, ਸਭ ਪੱਠਿਆਂ 'ਚ ਸਿੱਧਾ ਸ਼ੋਲਡਰ ਅੱਗੇ ਕੱਢ ਲੈਣੇ, ਕੱਢਣ ਇੱਥੇ ਲੈਣੇ, ਇੰਜ ਖਲੋਂਦਾ ਸੀ, ਮੈਂ ਜੇ ਪਿੰਜਰੇ ਕੋਲ ਬੈਠਾ ਤਾਂ ਮੈਂ ਜਿਸਾਂ ਸਾਡੀ ਪੰਜਾਬੀ ਰਵਾਇਤ ਹੈ ਕਿ ਆਮ ਉਹ ਜਿਹਦੀ ਗਾਲੀ ਦੇ ਕੇ, ਅਤੇ ਮੈਂ ਕਿਹਾ ਵੀ ਫਲਾਣਾ ਢੀਂਗ ਰਹਿਣ ਦੇ ਜਿਹਾ, ਉਹ ਕਰਨਲ ਵਰਦੀ ਪਾ ਖਲੋਤਾ ਮੈਂ, ਮੈਂ ਕਹਿ ਸਕਦੇ ਉਹ ਜਿਸ ਵੇਲੇ ਕੱਪ ਉੱਡਿਆ ਤਾਂ ਤਿੰਨ ਦੀਆਂ ਤਿੰਨ ਪ੍ਰਭਾਵਾਂ ਉਹ 7 ਵਜੇ ਤੋਂ ਪਾਰ ਕਰ, ਮਾਸ਼ਾ ਅੱਲਾ, ਅਤੇ ਉਲਾਰਾ ਨੇ ਜੇਠ ਦੀਆਂ ਜੇਠ ਦਾ ਕੰਮ, ਕਿਆ ਬਾਤ ਜੀ, ਮੁਹੰਮਦ ਸਲੀਮ ਸਾਹਿਬ ਉਹਦਾ, ਮੈਂ ਕਿਹਾ ਆਪ ਨੂੰ ਕਿਹਾ ਮੈਂ ਕਿਹਾ ਕਿ ਉਹਦੇ ਵਿੱਚ ਕਬੂਤਰ ਦਿੰਦੇ ਤਿੰਨ ਨੂੰ ਉਹਨਾਂ ਦੇ ਨਾਲ ਪਰ ਬਹੁਤ ਚੰਗਾ ਲੜਦੇ ਦਾ, ਫਿਰ ਅਸਾਂ ਇਹਨਾਂ ਨੂੰ ਮਸੀਦ ਇੱਕ ਦਾ ਪੱਠੀ ਪੱਠਾ, ਜਦੋਂ ਅਸਾਂ ਕੋਸਲਾਂ ਦੀ ਛੱਤ 'ਤੇ ਬਾਜ਼ੀਆਂ ਲਾਈਆਂ, ਉੱਥੇ ਅਸਾਂ ਇਹ ਫਿਰ ਕਬੂਤਰ ਉਡਾਏ, ਇਹਨਾਂ ਨੇ ਬਹੁਤ ਅੱਛੀ ਪਰਫਾਰਮ ਕੀਤੀ, ਉਸ ਤੋਂ ਬਾਅਦ ਅਸਾਂ ਜਦੋਂ ਇਹਨਾਂ ਨੂੰ ਕਰਾਸ ਕੀਤਾ ਕਾਲੇ ਮੂੰਹ ਵਾਲਿਆਂ 'ਚ, ਇਹਨਾਂ ਨੇ ਹੋਰ ਅੱਛੀਆਂ ਪਰਫਾਰਮੈਂਸਾਂ ਕੀਤੀਆਂ,
ਠੀਕ ਹੈ ਜੀ, ਸੋਨੇ ਤੋਂ ਸੁਹਾਗਾ ਹੋ ਗਿਆ। ਫਿਰ ਅਸੀਂ ਇਹਨਾਂ ਨੂੰ ਪਿਓਰ ਕਦੀ ਕਦੀ ਮੈਂ ਸਾਲ 'ਚ 2-3 ਵਜੇ ਪਿਓਰ ਛੱਡਣਾ, ਹਰ ਸਾਲ ਸਿਰਫ ਚੈੱਕ ਕਰਦਾ ਰਹਿੰਦਾ ਨਾ, ਰੰਗ ਤਾਂ ਨਹੀਂ ਲੱਗਾ। ਠੀਕ ਹੈ, ਸਹੀ ਹੈ। ਅਤੇ ਜ਼ਰਾ ਸ਼ੌਕ ਕਰਵਾਓ ਕੋਈ 2-4 ਪਰਿੰਦੇ ਮੰਗਾ ਕੇ ਦਿਖਾਓ ਸਾਨੂੰ ਜਿੱਥੇ ਆਏ ਨੇ। ਅਤੇ ਇਹਨਾਂ ਨੇ ਆਪਣੀ ਆਪਣੀ ਜਗ੍ਹਾ ਬਣਾਈ। ਮੈਂ ਕਿਹਾ ਵੀ ਮੈਂ ਬੜੀ ਮਿਹਨਤ ਕੀਤੀ ਇਹਨਾਂ ਨੂੰ ਬਣਾਉਣ 'ਚ, ਮੈਂ ਬਣਾਏ ਸਨ ਲੋਕਾਂ ਨੂੰ ਦੇਣ ਲਈ, ਇਹਨਾਂ ਨੇ ਆਪਾਂ ਹੀ ਆਪਣੀ ਜਗ੍ਹਾ ਬਣਾ ਲਈ। ਇਹਨਾਂ ਕੰਮ ਹੀ ਜਿਹਦਾ ਕੀਤਾ, ਮਾਸ਼ਾਅੱਲਾ ਕਾਫੀ ਇਹਨਾਂ ਵੀ ਨਾਮ ਕਮਾਇਆ ਦਾ। ਉਹ ਦੇਖੋ ਜੀ, ਸਾਡੇ ਜਿੰਨੀਆਂ ਬਾਜ਼ੀਆਂ ਉੱਡੀਆਂ ਨੇ, ਮੈਂ ਜਦੋਂ ਪੋਸਟਰਾਂ 'ਤੇ ਛੱਤੋਂ ਬਾਜ਼ੀਆਂ ਬਣਾਈਆਂ ਨੇ, ਔਰ 3 ਹੀ ਬਾਜ਼ੀਆਂ ਸਨ ਲਾਈਆਂ ਸਨ, 3 ਹੀ ਨਾਮ ਆ ਛੱਤਾਂ ਦਾ। ਸਿਆਲਕੋਟ ਦੀਆਂ ਉਸ ਵੇਲੇ 3 ਟਾਪ ਦੀਆਂ ਛੱਤਾਂ ਨੂੰ ਸਭ ਤੋਂ ਪਹਿਲੀ ਬਾਜ਼ੀ ਲਾਈ ਸਿਆਲਕੋਟ ਦੀ, ਆਪਣੀ ਜ਼ਿੰਦਗੀ ਦੀ ਬਾਜ਼ੀ ਜਿਹੜੀ ਮੈਂ ਲਾਈ ਸੀ। ਅਸਾਂ ਜਿਹੜੀ ਆਪਣੀਆਂ ਬਾਜ਼ੀਆਂ ਲਾਈ ਪੋਸਟਰਾਂ ਦੀ ਛੱਤੋਂ, ਉਹ ਹੀ ਸਨ ਸਭ ਤੋਂ ਪਹਿਲੀਆਂ ਬਾਜ਼ੀਆਂ। ਹਾਲਾਂਕਿ ਮੇਰੇ ਸਾਡੇ ਜਿਹੜੇ ਦੋਸਤ ਸਨ ਜਿਨ੍ਹਾਂ ਨੇ ਬਾਜ਼ੀਆਂ ਲਾਈ, ਉਹਨਾਂ ਦਾ ਸਲਾਹ ਸੀ ਕਿ ਬਈ ਛੋਟੀਆਂ ਛੱਤਾਂ ਨਾਲ ਮਹੱਲੇ ਵਿਹੜੇ 'ਚ ਬਾਜ਼ੀਆਂ ਲਾ ਲੈਂਦੇ ਹਾਂ। ਅਤੇ ਮੇਰਾ ਖਿਆਲ ਸੀ ਕਿ ਮੈਂ ਕਿਹਾ ਨਹੀਂ ਯਾਰ, ਬਾਜ਼ੀ ਲਾਉਣੀ ਹੈ ਤਾਂ ਵੱਡੀਆਂ ਛੱਤਾਂ ਨਾਲ ਲਾਉਣੀ ਹੈ, ਹਰੇ ਦਾ ਵੀ ਨਾਮ ਹੈ ਅਤੇ ਜਿੱਤੇ ਦਾ ਵੀ ਨਾਮ ਹੈ। ਬਿਲਕੁਲ, ਉਹਨਾਂ ਨੇ ਕਰਮ ਇਹ ਕੀਤਾ ਕਿ ਅਸੀਂ 3 ਹੀ ਬਾਜ਼ੀਆਂ, ਜਿਹਦੀ ਚੀਰ ਫਾਨ ਗੁੱਜਰ ਸਾਹਿਬ ਜੀ ਵਾਲਕਮ ਸਾਹਿਬ, ਉਹ 3 ਹੀ ਬਾਜ਼ੀਆਂ ਅਸੀਂ ਜਿੱਤ। ਉਸਤਾਦ ਇਰਫਾਨ ਗੁੱਜਰ ਸਾਹਿਬ ਸਲਾਮ ਕਹਿ ਰਹੇ ਨੇ। ਔਰ ਅਲਹਮਦੁਲਿਲਾ ਅਸੀਂ ਫਖਰ ਨਾਲ ਗੱਲ ਕਹਿੰਦੇ ਹਾਂ ਕਿ ਉਹ 11 ਬਾਜ਼ੀਆਂ ਦੇ ਵਿੱਚ ਕਈ ਉਦਾਹਰਣਾਂ ਦਿੱਤੀਆਂ ਵੀ ਆਈਆਂ ਨੇ ਕਿ ਪਹਿਲਾ ਕਬੂਤਰ ਵੀ ਸਾਡਾ 400 ਤੋਂ ਪਾਰ ਦਾ। ਮਾਸ਼ਾ ਅੱਲਾਹ, ਜੇਠ ਦੀਆਂ ਬਾਜ਼ੀਆਂ, ਜੇਠ ਦੀਆਂ ਬਾਜ਼ੀਆਂ, ਔਰ 6 ਵਲ ਤੋਂ ਬਾਅਦ ਅਕਸਰ 5-6-7 ਕਬੂਤਰ ਸਾਡੇ 4-5-6-7-6 ਵਲ ਤੋਂ ਪਾਰ ਬੈਂਦੇ ਉੱਤੇ। ਮਾਸ਼ਾ ਅੱਲਾਹ, ਜਦੋਂ ਕਿ ਉਸ ਵੇਲੇ ਐਡਾ ਲੰਮਾ ਕਬੂਤਰ ਹੁੰਦਾ ਤਾਂ ਟ੍ਰੈਂਡ ਵੀ ਨਹੀਂ ਸੀ ਜੀ। ਬਿਲਕੁਲ, ਇਸ ਤਰ੍ਹਾਂ ਹੀ ਕਬੂਤਰ ਸਾਡੇ ਸਨ, ਜਿਹੜਾ ਸਾਡਾ ਉਹ ਫਾਂਸੀ ਵਾਲਾ ਕਬੂਤਰ ਉਹ ਉੱਡਿਆ, ਉਹ ਕਾਲੇ ਮੂੰਹ ਵਾਲਾ ਤੇ ਕਰਨਲ ਗਰਾਸ ਸੀ। ਬਿਲਕੁਲ, ਇਸ ਤਰ੍ਹਾਂ ਹੀ ਸੀ। ਤੇ ਉਹ ਫਾਂਸੀ ਵਾਲਾ ਤੇ ਉਹ ਨਾਮ ਵੀ ਉਤੋਂ ਫਾਂਸੀ ਵਾਲਾ ਐਸਾ ਦਾ ਰਾਜ ਕਰਨ ਸੀ ਕਿ ਉਹ ਨਾਂ ਸੀ ਉਤੋਂ ਉੱਡਿਆ ਵੀ ਉਹ ਬਹੁਤ ਆਲਾ, ਉਹ ਕੋਈ ਉਡਾਨ 7 ਤੋਂ ਥੱਲੇ 6 ਤੋਂ ਥੱਲੇ ਆ ਨਹੀਂ ਸੀ। ਬਿਲਕੁਲ, ਇਸ ਤਰ੍ਹਾਂ ਹੀ ਹੈ। ਜਿਹੜੀ ਜਿਹੜੀ ਤੁਸੀਂ ਬਰੀਡ ਦਾ ਕਿਹਾ ਤਾਂ ਉਹ ਤੇ ਹੈ ਹੀ ਅਕਲਮੰਦ, ਉਹ ਅਕਲਮੰਦ ਦੀ ਨੇ। ਬਿਲਕੁਲ, ਅਕਲਮੰਦ ਵੀ ਸਨ ਤੇ ਅਸੀਂ ਇਸ ਤਰ੍ਹਾਂ ਵੀ ਕਈ ਵਾਰੀ ਕੀਤਾ ਕਿ ਅਸੀਂ ਇਹਨਾਂ ਨੂੰ ਜਦੋਂ ਸਾਡੇ ਕਾਫਨਾ ਹੁੰਦਾ ਸੀ ਕਿ ਅਸੀਂ ਇਹਨਾਂ ਨੂੰ ਕਮਰਿਆਂ 'ਚ ਅੰਦਰ ਸਾਂਭਦੇ, ਜਦੋਂ ਅਸੀਂ ਇਹਨਾਂ ਪੀਰਾਂ 'ਚ ਅੰਦਰ ਸਾਂਭਣਾ ਸ਼ੁਰੂ ਕਰਦੇ ਸਨ, ਜਿਹਨਾਂ ਜਿਹਨਾਂ 'ਚ ਕਰਦਨ ਪਾ ਨੂੰ ਲਾਈ ਨਾ ਉੱਡ ਕੇ ਨਹੀਂ ਸਿੱਧੇ ਅੰਦਰ ਆ। ਮਾਸ਼ਾ ਅੱਲਾਹ, ਜਿਵੇਂ ਕਿ ਜ਼ਹਾਨਤ ਸੀ ਇਹ ਜਿਹੜਾ ਤੁਸੀਂ ਕਿਹਾ ਸੀ, ਤੁਸੀਂ ਉਹ 35 ਦਾ ਪੱਠਾ ਲਿਆਂਦਾ ਸੀ ਤੇ ਉਹਦੇ 'ਚ ਇੱਕ ਹੋਰ ਭਰ ਸੀ, ਉਹ ਉਹਦੇ 'ਚ ਵਜ਼ਾਹਤ ਆਉਣ ਡਈ ਹੈ। ਦੇਖੋ, ਇਹਨਾਂ 'ਚ ਕੋਈ ਉਹਨਾਂ ਦੇ ਛੱਤ ਵਾਲਾ ਵੀ ਲੱਗਦਾ ਜੀ। ਬਿਲਕੁਲ, ਬਟੇਰਾ ਵੀ ਲੱਗਦਾ, ਗ੍ਰਾਸ ਲੱਗਦਾ ਨਾ। ਬਿਲਕੁਲ ਬਿਲਕੁਲ, ਇਹ ਇਹਨਾਂ ਦੇ ਕਬੂਤਰਾਂ ਦੇ ਵਿੱਚ ਕੋਈ ਕੋਈ ਪਿਓਰ ਬਟੇਰੇ ਨਿਕਲਦੇ ਨੇ, ਕੋਈ ਪਿਓਰ ਪੈਂਤੀਆਂ ਵਾਲੇ ਨਿਕਲ ਆਉਂਦੇ ਨੇ, ਕੋਈ ਛੱਤ ਵਾਲੇ ਪਿਓਰ ਨਿਕਲ ਆਉਂਦੇ ਲੱਗਦੇ ਨੇ ਸਨ, ਜਿਸ ਛੱਤ ਵਾਲੇ ਹੁੰਦੇ ਨੇ। ਮਾਸ਼ਾ, ਅੱਛਾ, ਜਿੰਨੇ ਵੀ ਮੈਂ ਤੁਹਾਡੇ ਦੇਖੇ ਨੇ ਕਰਨਲ ਬਰੀਡ, ਅੱਖ ਦਾ ਕਲਰ ਸ਼ੇਡ ਯਾਨੀ ਕਿ ਰਿੰਗ ਵਗੈਰਾ ਸੇਮ ਨੇ ਸਭ ਦੇ, ਉੱਤੋਂ ਉੱਤੋਂ ਬਾਡੀ ਸਟਰਕਚਰ ਜਾਂ ਕਲਰ ਉੱਤੋਂ ਬਾਡੀ ਦਾ ਜਿਹੜਾ ਉਹ ਡਿਫਰੈਂਟ ਆ ਜਾਂਦਾ। ਮਾਸ਼ਾ, ਹੁਣ ਇਹੀ ਚੀਜ਼ ਇਸ ਤਰ੍ਹਾਂ ਦਾ 19 ਕਰ ਲਈ ਹੈ ਤੇ ਫੈਸਲਾਬਾਦ ਉਹ ਤਾਂ ਕਹਿੰਦੇ ਗੋਜਰੇ ਵਾਲੇ ਨੇ, ਉਹਨਾਂ ਕੋਲ ਲੈਦਾ ਬਰੀਡ ਦਾ ਨਾਂ ਰੱਖ ਦਿੱਤਾ। ਚੱਲ ਜੀ, ਬਰੀਡਾਂ ਦੇ ਨਾਂ ਇਸੇ ਤਰ੍ਹਾਂ ਪੈਂਦੇ ਨੇ, ਜਿਸ ਮੈਂ ਕਰਨਲ ਰੱਖ ਲਿਆ ਜੀ, ਨਜ਼ਰ ਵੀ ਆਂਦਾ ਹੁੰਦਾ ਤੇ ਮਗਰ ਕਹਿੰਦੇ ਨਹੀਂ ਜੀ, ਇਹ ਸਾਡੇ ਕਬੂਤਰ ਨੇ, ਇਹ ਸਾਡੇ ਸ਼ਹਿਰ ਦੇ ਨੇ। ਅੱਛਾ ਕਬੂਤਰ
ਔਰ ਇਹ ਨਹੀਂ ਕਿ ਮੈਂ ਕਿਸੇ ਦੇ ਨੂੰ ਬੁਰਾ ਕਵਾਂ ਤੇ ਆਪਣੇ ਨੂੰ ਚੰਗਾ ਕਵਾਂ ਜਾਂ ਕਿਸੇ ਦੇ ਨੂੰ ਕਦੀ ਵੀ ਕਿਸੇ ਦੇ ਗੱਲ ਦਾ ਤੁਸੀਂ ਆਪਣੇ ਘਰ 'ਚ ਪਾ ਲਓਗੇ ਤਾਂ ਤੁਹਾਨੂੰ ਇਹ ਤਾਂ ਪਤਾ ਹੀ ਹੈ ਕਿ ਉਹਦਾ ਹਾਲ ਹੈ ਮੈਂ ਪਾ ਲਿਆ ਕਬੂਤਰ ਲਿਆ ਹੁੰਦਾ ਨਾ ਤੂੰ ਤੋਂ ਪਰਾਂ ਤੋਂ ਫੜ ਕੇ ਨਾ ਵੇਟ ਮਰਵਾ ਕੇ ਲੈ ਜਾਂਦੀ ਹੈ ਫਿਰ ਕਰ ਮੈਂ ਤਾਂ ਤੁਹਾਨੂੰ ਹੁਣ ਤਕਰੀਬਨ ਬਟੇਰਾ ਇਹ ਬਟੇਰਾ ਬਣ ਗਿਆ ਅੱਖ ਦਾ ਸ਼ੇਡ ਥੋੜ੍ਹਾ ਡਿਫਰੈਂਟ ਹੈ ਮਗਰ ਰਿੰਗ ਸੇਮ ਨੇ ਉਹ ਰਿੰਗ ਸੇਮ ਬਿਲਕੁਲ ਉਹੀ ਚੀਜ਼ਾਂ ਨੇ ਚਾਰ ਪੰਜ ਨਸਲਾਂ ਜਿਵੇਂ ਹੋਈਆਂ ਜੀ ਤੇ ਅੱਖ ਕੋਈ ਕਿਸੇ ਦੇ ਥੋੜ੍ਹੀ ਬਹੁਤੀ ਆ ਗਈ ਜੀ ਬਿਲਕੁਲ ਥੋੜ੍ਹੀ ਬਹੁਤੀ ਉਹ ਆ ਗਈ ਇਹ ਵੀ ਇਹਨਾਂ 'ਚ ਇਹ ਦੇਖੋ ਇਹ ਤਾਂ ਬਿਲਕੁਲ ਉਹ ਬਟੇਰਾ ਛੱਤ ਵਾਲਾ ਹੀ ਬਣ ਗਿਆ ਬਟੇਰਾ ਛੱਤ ਵਾਲਾ ਇਸ ਤਰ੍ਹਾਂ ਦੇ ਜਿਹੜੇ ਕਬੂਤਰ ਇਹਨਾਂ ਵਿੱਚੋਂ ਨਿਕਲਦੇ ਨੇ ਨਾ ਜੀ ਤੁਸੀਂ ਯਕੀਨ ਕਰੋ ਕਿ ਮੈਂ ਜੀ ਮਾਸ਼ਾ ਅੱਲਾਹ ਕੇ ਬਾਅਦ ਮਾਸ਼ਾ ਅੱਲਾਹ ਮਤਲਬ ਫਿਰ ਜ਼ਰਾ ਇੱਕ ਦਫ਼ਾ ਖੋਲ੍ਹਿਓ ਦਾ ਪਰ ਮਤਲਬ ਚੱਲਦਿਆਂ ਚੱਲਦਿਆਂ ਵੀ ਗੱਲ ਕਰੀਏ ਜਿਹੜਾ ਅੱਜ ਕੱਲ੍ਹ ਹੈ ਛੋਟੇ ਖਿਲਾੜੀ ਵੱਡਾ ਯਾਨੀ ਕਿ ਮੈਂ ਅੱਜ ਤੱਕ ਕਿਸੇ ਸੀਨੀਅਰ ਖਿਲਾੜੀ ਦਾ ਬਿਆਨ ਨਹੀਂ ਅਸਾਂ ਸੁਣਿਆ ਜਿਹਨੇ ਸ਼ਹਿਰਾਂ ਦੀ ਬਰੀਡਾਂ ਨੂੰ ਪੂਰਾ ਕਿਹਾ ਹੋਵੇ ਐਕਚੁਅਲੀ ਕਿਸੇ ਸ਼ਹਿਰ ਦੇ ਬਰੀਡ ਨੂੰ ਕਿਸੇ ਨੂੰ ਚਾਹੀਦੇ ਨਹੀਂ ਪੂਰਾ ਕਿਹਾ ਜੀ ਇਸ ਲਈ ਕਿ ਮੇਰਾ ਮਨ ਹੈ ਕਿ ਤੁਹਾਨੂੰ ਮੈਨੂੰ ਅਗਰ ਫਾਰ ਐਗਜ਼ਾਮਪਲ ਮਿਸਾਲ ਦੇਣਾ ਮੈਨੂੰ ਮੁਕੰਮਲ ਚੰਗਾ ਨਹੀਂ ਮਿਲਿਆ ਕਿਸੇ ਨੂੰ ਤੇ ਮੈਨੂੰ ਕੋਈ ਆਗਾਜ਼ ਨਹੀਂ ਮੈਂ ਕਮੈਂਟਸ ਲਾ ਕੇ ਮੁਕੰਮਲ ਚੰਗੇ ਨਹੀਂ ਬਿਲਕੁਲ ਬਿਲਕੁਲ ਮੈਨੂੰ ਅਗਰ ਅੱਛਾ ਮਿਲ ਗਿਆ ਤਾਂ ਮੈਂ ਕਹਿਣਾ ਬਹੁਤ ਅੱਛੇ ਨਹੀਂ ਆ ਹਰ ਨਸਲ ਹਰ ਬਰੀਡ ਵਿੱਚ ਸ਼ਕਲਾਂ ਤੇ ਹੁੰਦੀਆਂ ਲੇਕਿਨ ਅੱਛੇ ਹੁੰਦੇ ਹੁੰਦੇ ਬਿਲਕੁਲ ਹੁੰਦਾ ਇਹ ਡਿਪੈਂਡ ਕਰਦਾ ਕਿ ਤੁਹਾਨੂੰ ਕਿਹੜਾ ਮਿਲਿਆ ਜਾਂ ਤੁਹਾਨੂੰ ਕਿੰਨੀ ਕੁ ਪਹਿਚਾਣ ਹੈ ਤੁਹਾਨੂੰ ਕਿੰਨੀ ਕੁ ਪਹਿਚਾਣ ਹੈ ਤੁਸੀਂ ਉਹਦੇ ਤੇ ਕਮੈਂਟਸ ਦੇਣਾ ਬਣਦੇ ਨਹੀਂ ਤੁਸੀਂ ਇਹ ਕਹਿ ਸਕਦੇ ਹੋ ਕਿ ਮੈਨੂੰ ਨਹੀਂ ਚੰਗਾ ਮਿਲਿਆ ਜੀ ਬਿਲਕੁਲ ਇਸ ਤਰ੍ਹਾਂ ਹੀ ਤੁਸੀਂ ਇਹ ਕਹਿ ਸਕਦੇ ਹੋ ਕਿ ਮੇਰੇ ਕੋਲ ਕੋਈ ਚੰਗਾ ਨਹੀਂ ਆਇਆ ਮੈਨੂੰ ਕੋਈ ਚੰਗਾ ਨਹੀਂ ਮਿਲਿਆ ਉਹਨਾਂ ਮਿਸਾਲ ਇਸ ਤਰ੍ਹਾਂ ਦੇਣਾ ਕਿ ਜਿਸ ਤਰ੍ਹਾਂ ਮੈਂ ਅਮਰੀਕਾ ਭਾਰਤ ਆਪਾਂ ਨਹੀਂ ਗਿਆ ਤੇ ਮੈਂ ਕਹਿਣਾ ਜੀ ਮੈਂ ਤਾਂ ਅਮਰੀਕਾ ਤੱਕਿਆ ਨਹੀਂ ਤੇ ਅਮਰੀਕਾ ਹੈ ਹੀ ਨਹੀਂ ਬਿਲਕੁਲ ਠੀਕ ਹੈ ਉਹ ਤੇ ਆਪਣੀ ਜਗ੍ਹਾ ਹੈ ਮੈਂ ਨਹੀਂ ਤੱਕਿਆ ਬਿਲਕੁਲ ਠੀਕ ਇਸ ਤਰ੍ਹਾਂ ਮਤਲਬ ਮੇਰੇ ਕੋਲ ਇੱਕ ਚੀਜ਼ ਜੇ ਕਿਸ ਬਰੀਡ ਦੀ ਅੱਛੀ ਨਹੀਂ ਆਈ ਇਹਦਾ ਮਤਲਬ ਕੋਈ ਬਰੀਡ ਹੀ ਅੱਛੀ ਨਹੀਂ ਜਿਹੜੀਆਂ ਬਰੀਡਾਂ ਦੇ ਨਾ ਹੋਏ ਤੇ ਚੰਗੇ ਨੇ ਤੇ ਨਾ ਹੋਏ ਬਿਲਕੁਲ ਇਸ ਤਰ੍ਹਾਂ ਹੀ ਬਿਲਕੁਲ ਇੰਜੀ ਰੋਲਾ ਨਹੀਂ ਪੈਂਦਾ ਜੇ ਨਾ ਨਹੀਂ ਹੁੰਦੇ ਜੀ ਬਿਲਕੁਲ ਇੰਜੀ ਬਿਲਕੁਲ ਜਿੰਨਾ ਬਰੀਡਾਂ ਦੇ ਨਾ ਨੇ ਉਹ ਚੰਗੀਆਂ ਬਰੀਡਾਂ ਨੇ ਤੇ ਉਹਨਾਂ ਦੇ ਨਾ ਬਿਲਕੁਲ ਹੁਣ ਆ ਜਾਏ ਕੋਈ ਕਹਿੰਦੀ ਕਸੂਰੀ ਅਲੀ ਰਜ਼ਾ ਸਾਹਿਬ ਬਾਲਕ ਮਸਲਾ ਨਹੀਂ ਚੰਗਾ ਤੇ ਇਹ ਅੱਛੀ ਗੱਲ ਨਹੀਂ ਨਾਲੇ ਬਿਲਕੁਲ ਹੀ ਫਰੰਦਾ ਪਛਾਣੀ ਦਾ ਕਬੂਲ ਕਰ ਲੈਣਾ ਚਾਹੀਦਾ ਹੈ ਕਿ ਬਈ ਇਹ ਜਿਹੜਾ ਕਬੂਤਰ ਹੈ ਇਹ ਸਿਆਲਕੋਟੀ ਪਾ ਰਹੇ ਮੈਨੂੰ ਕਹਿ ਰਿਹਾ ਤੇ ਕਸੂਰੀ ਪਾ ਰਹੇ ਇਹ ਮੱਝਰ ਪਾ ਰਹੇ ਹੈ ਫਲਾਣਾ ਪਾ ਰਹੇ ਤੀਜਾ ਪਾ ਰਹੇ ਜਿਸਾ ਕਿ ਮੈਂ ਇੱਕ ਵਾਰੀ ਇੱਕ ਇੰਟਰਵਿਊ ਸੁਣਨਾ ਚਾਹੁੰਦਾ ਇੱਕ ਦੋਸਤ ਦਾ ਤੇ ਉਹਨਾਂ ਨੇ ਸਿਆਲਕੋਟ ਨੂੰ ਕਬੂਲ ਨਹੀਂ ਕੀਤਾ ਉਹਨਾਂ ਨੇ ਇਹ ਨਹੀਂ ਕਿਹਾ ਕਿ ਜੀ ਉਹ ਸਿਆਲਕੋਟੀ ਮਾਰੀ ਸੀ ਉਹਨਾਂ ਕਹਿੰਦੇ ਕਿ ਉਹ ਇੰਡੀਆ ਤੋਂ ਆਈ ਦੀ ਸੀ ਅੱਛਾ ਠੀਕ ਹੈ ਮੈਂ ਇੰਡੀਆ ਨੂੰ ਮੰਨ ਲਿਆ ਬਿਲਕੁਲ ਇਸ ਤਰ੍ਹਾਂ ਹੀ ਸਾਰੀਆਂ ਬਰੀਡਾਂ ਕਿਤੇ ਕੋਲ ਨਹੀਂ ਹੈ ਬਿਲਕੁਲ ਕਿਹਾ ਸੀ ਇੱਥੇ ਕਹੀਏ ਸਿਆਲਕੋਟ ਦੀ ਕਸੂਰੀ ਕੋਈ ਕਬੂਤਰ ਕਿਤੇ ਗਲਤ ਕਰ ਬਿਲਕੁਲ ਬੇਸ਼ੁਮਾਰ ਨੇ ਬਿਲਕੁਲ ਐਸੇ ਤਰ੍ਹਾਂ ਲਾਹੌਰ 'ਚ ਸਿਆਲਕੋਟੀ ਕਬੂਤਰ ਹੈ ਨਹੀਂ ਬੇਸ਼ੁਮਾਰ ਨੇ ਮੇਰੇ ਕੋਲ ਤਦੇ ਮੋਤਰਮ ਕਸੂਰੀ ਕਮੱਗਰ ਵੀ ਹੈ ਨੇ ਟੈਡੀ ਵੀ ਹੈ ਨੇ ਹੁਣ ਦੋ ਤਿੰਨ ਪਰਿੰਦੇ ਐਸੇ ਨੇ ਜਿਨ੍ਹਾਂ ਦੇ ਬੱਚੇ ਘਰ ਨਹੀਂ ਖਲੋਂਦੇ ਹੁਣ ਮੈਂ ਆਖਾਂ ਕਿ ਸਾਰੇ ਕਸੂਰੀ ਪੂਰੇ ਨੇ ਮਾਸ਼ਾ ਅੱਲਾਹ ਇਹ ਵੀ ਕਰਨ ਵਾਲੇ
ਮਗਰ ਸਾਡੇ ਜਿਹੜੇ ਕੁਛ ਵਪਾਰੀ ਭਾਈ ਨੇ ਇਹੋ ਜਿਹੇ 35 ਵਾਲੇ ਵੀ ਸੇਲ ਕਰ ਦਿੰਦੇ ਨੇ ਜੀ, ਤੇ ਉਹ 35 ਵਾਲਾ ਨਿਕਲ ਆਇਆ ਕਿ ਤੁਹਾਨੂੰ ਮਾਸ਼ਾਅੱਲਾ ਤੇ 6 ਵਾਲਾ ਭੈ ਮਾਰਦਾ ਸੀ ਮਾਸ਼ਾਅੱਲਾ ਸਭ ਤੋਂ ਵਧੀਆ ਪਰ ਵੀ ਦਿਖਾਓ ਜ਼ਰਾ ਪਰ ਤਾਂ ਵੀ ਤਕਰੀਬਨ ਸੇਮ ਹੀ ਨੇ ਸਭ ਸਭ ਸੇਮ ਨੇ ਤਕਰੀਬਨ ਮਾਸ਼ਾਅੱਲਾ ਇਹ ਕਾਲੇ ਮੂੰਹ ਵਾਲੇ ਆ ਗਿਆ ਅਸੀਂ ਪਤਾ ਕੀ ਕਹਿੰਦੇ ਹੁੰਦੇ ਆਪਸ 'ਚ ਇਹੋ ਜਿਹਾ ਕੋਈ ਪਰਿੰਦਾ ਅਸੀਂ ਕਹਿੰਦੇ ਸ਼ੇਖ ਸਾਹਿਬ ਆ ਗਏ ਬਰੀਡ ਬਣੀ ਜੀ ਮੈਂ ਠੀਕ ਹੈ ਪ੍ਰੋਫੈਸਰ ਇਮਤਿਆਜ਼ ਸਾਹਿਬ ਨੇ ਅਤੇ ਸ਼ੇਖ ਅਫਜ਼ਲ ਸਾਹਿਬ ਨੇ ਠੀਕ ਹੈ ਮਾਸ਼ਾਅੱਲਾ ਬੜੀ ਅੱਛੀ ਬਰੀਡ ਹੈ ਉਸਤਾਦ ਮੋਹਤਰਮ ਇਹਨਾਂ 'ਚ ਮਟੈਲਿਕ ਕੱਖ ਵੀ ਆਉਂਦੀ ਜ਼ਰੇਦਾਰ ਛਾਪਾ ਵੀ ਉੱਤੇ ਆ ਜਾਂਦਾ ਛਾਪਾ ਵੀ ਆਉਂਦਾ ਜਦੋਂ ਓਲਡ ਏਜ 'ਚ ਜਾਣ ਕੇ ਗਾੜੇ ਛਾਪੇ ਹੋ ਜਾਣ ਜੀ ਪਿਓਰ ਨਹੀਂ ਇਹ ਕਿਹਦੀ ਕ੍ਰਾਸ ਬਰੀਡ ਹੈ ਇਹ ਬਟੇਰੇ ਜੀ ਸਾਦ ਉਹਨਾਂ ਨੇ ਇੱਕ ਵਾਰ ਚੱਕੜਿਆ ਸੀ ਜਿਹੜਾ ਗਾੜਾ ਸੀ ਉਸੇ ਲੋਕ ਨੂੰ ਪਤਾ ਨਹੀਂ ਕੀ ਕਹਿੰਦੇ ਉਹਨੂੰ ਕੋਈ ਗੁਲਾਬ ਤੇ ਮੰਨਦਾ ਸੀ ਠੀਕ ਹੈ ਮਾਦੀ ਵੱਡੇ ਬਟੇਰੇ ਨਾਲ ਲਾ ਕੇ ਉਹ ਜਿਹੜੇ ਬਰੀਡ ਬਣੀ ਉਹਨਾਂ ਨੂੰ ਕਾਲੇ ਮੂੰਹ ਵਾਲੇ ਕਹਿਣ ਲੱਗ ਪਏ ਅੱਗੋਂ ਖੁੱਲੋ ਪੁੱਤਰ ਸਾਹਿਬ ਇਤਿਹਾਸ ਸਾਹਿਬ ਕੋਲ ਠੀਕ ਹੈ ਅੱਗੋਂ ਖੁੱਲੋ ਪੁੱਤਰ ਵਿੱਚ ਪਏ ਇਤਿਹਾਸ ਸਾਹਿਬ ਕੋਲ ਜਿਹਦਾ ਖੇਤ ਉਹਨਾਂ ਨੂੰ ਪਾਏ ਉਹ ਤਾਂ ਛਾਗਣ ਟਾਇਆ ਉਹ ਤਾਂ ਲਾਓ ਫਿਰ ਇਮਤਿਆਜ਼ ਸਾਹਿਬ ਨੇ ਇੱਕ ਚੀਨੀ ਮਾਦੀ ਪਾਈ ਉਹ ਬਹੁਤ ਅੱਛੀ ਜਿਹਨੂੰ ਚੀਨੀ ਵਾਲੇ ਕਹਿੰਦੇ ਸਨ ਸ਼੍ਰੀ ਵਾਲੇ ਕਹਿੰਦੇ ਸਨ ਪਰ ਐਸਾ ਮਜ਼ੀਦ ਕੋਈ ਨਾ ਕੋਈ ਵਿੱਚ ਹੁੰਦਾ ਗਿਆ ਮਿਕਸ ਅਤੇ ਇਸ ਲਈ ਕ੍ਰਾਸ ਬਰੀਡ ਅੱਖਾਂ 'ਚ 19 ਵੀ ਫਰਕ ਆਉਂਦਾ ਬਹੁਤ ਜ਼ਿਆਦਾ ਬਿਲਕੁਲ ਬਹੁਤ ਜ਼ਿਆਦਾ ਫਰਕ 19 ਵੀ ਫਰਕ ਆਉਂਦਾ ਥੋੜ੍ਹੀ ਥੋੜ੍ਹੀ ਡਾਰਕ ਹੋ ਜਾਣਗੀਆਂ ਅਤੇ ਸਰੇਦਾਰ ਜ਼ਿਆਦਾ ਸਰੇ ਆ ਜਾਣਗੇ ਜੀ ਇਹ ਵੀ ਕਾਲੇ ਮੂੰਹ ਵਾਲਾ ਅੱਛਾ ਇਹ ਦੇਖੋ ਇਹ ਸ਼ੇਡ ਲਾਲ ਦਿੰਦੇ ਨੇ ਅਸੀਂ ਇਹਨਾਂ ਨੂੰ ਕਾਲੇ ਮੂੰਹ ਵਾਲਾ ਕਹਿੰਦੇ ਹਾਂ ਬਾਅਦ ਲੋਕ ਕਹਿੰਦੇ ਨੇ ਜੀ ਕਾਲੇ ਮੂੰਹ ਵਾਲਾ ਤੇ ਤਾਂ ਕਾਲਾ ਮੂੰਹ ਜਾਂ ਨਹੀਂ ਤੇ ਕਾਲੇ ਮੂੰਹ ਵਾਲਾ ਕਿਸ ਤਰ੍ਹਾਂ ਹੋਇਆ ਨਾ ਇੱਕ ਚੱਲਿਆ ਕਾਲੇ ਮੂੰਹ ਵਾਲਾ ਉਹ ਜਿਸਾ ਕਰਨਲ ਕਬੂਤਰ ਨੂੰ ਕਰਨਲ ਤੇ ਆ ਕੋਈ ਨਹੀਂ ਜੀ ਬਿਲਕੁਲ ਨਾ ਇਹ ਕਰਦਾ ਜੀ ਮੈਂ ਸਵਾਲ ਐਸਾ ਕਰਦਾ ਤੁਸੀਂ ਥੋੜੀ ਜਿਹੀ ਡਿਟੇਲ ਦੱਸੋ ਨਾ ਉਹ ਇਸ ਲਈ ਕਹਿ ਕੇ ਕੋਣ ਉੱਪਰ ਨਾਲ ਜੀ ਲਾਲ ਸ਼ੇਡ ਅਗਰ ਦਿੰਦੇ ਨੇ ਪਿੰਡੇ ਦੇ ਲਾਲ ਛਾਪੇ ਆਉਂਦੇ ਨੇ ਤੇ ਉਹ ਜਿਹੜੇ ਇਹਨਾਂ ਦੇ ਵੱਡੇ ਵੱਡੇ ਨੇ ਸਾਨੂੰ ਪਹਿਲੇ ਕਾਲੇ ਮੂੰਹ ਵਾਲੇ ਕਾਲੇ ਸਨ ਜੀ ਉਹ ਮਾਦੀ ਪੈਣ ਨਾਲ ਲਾਲ ਸ਼ੇਡ ਆਏ ਮੈਂ ਇੱਕ ਇੱਕ ਚੀਜ਼ ਉਸਤਾਦ ਮੋਹਤਰਮ ਹੋਰ ਮੇਰੇ ਕੋਲ ਨੇ ਨਾ ਜਿਹੜੇ ਜਦੋਂ ਪੱਠੇ ਪੱਠੀਆਂ ਨੇ ਤਾਂ ਉਹਨਾਂ ਦਾ ਸ਼ੇਡ ਕਾਲਾ ਹੀ ਰਹਿਣਾ ਜਦੋਂ ਉਹਨਾਂ ਧਾਕਾ ਪੂਰਾ ਕਰਨਾ ਫਿਰ ਉੱਤੇ ਲਾਲਗੀ ਆ ਜਾਣੀ ਔਰ ਬਾਦੇ ਵੇਲੇ ਤੇ ਐਨ ਕੋਨੋ ਮੈਂ ਪੱਠਾ ਸਿੱਧਾ ਕੇ ਲਾਉਣਾ ਜੀ ਜਦੋਂ ਤੀਜੇ ਚੌਥੇ ਧਾਕੇ ਜਾਣਾ ਇਹਨੇ ਬਹੁਤ ਗਾਲ ਹੋ ਜਾਣਾ ਬਿਲਕੁਲ ਇਸ ਤਰ੍ਹਾਂ ਜਿਹੜੇ ਛਾਪੇ ਨਿਕਲਦੇ ਨੇ ਉਹ ਇੰਨੇ ਕੁ ਛਾਪੇ ਤੱਕ ਵੱਡੇ ਹੋ ਕੇ ਹੋ ਜਾਂਦੇ ਨੇ ਜਿਹੜੇ ਪਹਿਲੋਂ ਛਾਪੇ ਵਾਲੇ ਥੋੜ੍ਹੇ ਬਹੁਤੇ ਨਿਕਲਦੇ ਨੇ ਉਹ ਬਹੁਤ ਗਾਲੇ ਹੋ ਜਾਂਦੇ ਬਿਲਕੁਲ ਇਸ ਤਰ੍ਹਾਂ ਉਹ ਡਾਰਕ ਹੋ ਜਾਂਦੇ ਜਦੋਂ ਕੰਡ ਭਰ ਕਰਦੀ ਛਾਤਾ ਲਿਆ ਮਗਰਾਂ ਇਹਨਾਂ 'ਚ ਇਹ ਖਸੀਅਤ ਇਹਨਾਂ ਦੀਆਂ ਅੱਖਾਂ ਬਹੁਤ ਕੁਸ਼ਾਦਾ ਨੇ ਮੈਂ ਮੁਸ਼ਾਹਦਾ ਕੀਤਾ ਕਾਫੀ ਛੱਤਾਂ 'ਤੇ ਜਿਨ੍ਹਾਂ ਦੇ ਰਾਤ ਨੂੰ ਪਰਿੰਦੇ ਬੈਠਦੇ ਨੇ ਹਨੇਰਿਆਂ 'ਚ ਉਹਨਾਂ 'ਚ ਟੱਚ ਜ਼ਰੂਰ ਨੇ ਬਿਲਕੁਲ ਇਸ ਤਰ੍ਹਾਂ ਹੀ ਜੀ ਹਨੇਰੇ ਦੇ ਵਿੱਚ ਵੀ ਆਪਣਾ ਘਰ ਪਛਾਣਦੇ ਨੇ ਮੈਨੂੰ ਕੁਦਰਤ ਉਂਝ ਵੀ ਸ਼ੁਰੂ ਤੋਂ ਮੈਂ ਕੋਸ਼ਿਸ਼ ਕਰਨਾ ਕਿ ਜਿਹੜਾ ਕਬੂਤਰ ਦਾ ਧੰਨਵਾਦ ਰਹਿ ਜਾਂਦਾ ਨਾ ਉਹਨੂੰ ਰੱਖਾਂ ਹੀ ਨਾ ਕਿਉਂਕਿ ਉਹ ਕੱਟ ਕੱਢਣਾ
ਉਹਦਾ ਫਾਇਦਾ ਕੋਈ ਨਹੀਂ ਰਾਤ ਰਹਿ ਕੇ ਬਿਲਕੁਲ ਠੀਕ ਹੈ ਵੀ ਇਹ ਵੀ ਥਾਟ ਠੀਕ ਹੈ ਬਿਲਕੁਲ ਇਸ ਤਰ੍ਹਾਂ ਜੀ ਬਿਲਕੁਲ ਇਸ ਤਰ੍ਹਾਂ ਮੈਂ ਚੈੱਕ ਕੀਤਾ ਹੈ ਕਿ ਮਜਾਰਟੀ 'ਚ ਦੂਜੇ ਸ਼ਹਿਰਾਂ 'ਚ ਸਿਆਲਕੋਟੀ ਪਰ ਪਾਇਆ ਗਿਆ ਮਗਰ ਉਹ ਮੰਨਦੇ ਨਹੀਂ ਐਸੇ ਤਰ੍ਹਾਂ ਮੈਂ ਮੈਨੂੰ ਨਾ ਇੱਕ ਪੱਚੀ ਪਚਾ ਦੂਜੇ ਪਹਿਲਾਂ ਵਿਖਾਉਂਦੇ ਗਏ ਮੈਨੂੰ ਪਿਓ ਜਿਹੜੇ ਸਨ ਡੈਡੀ ਮਤਲਬ ਪੱਠੀ ਪਟਾ ਉਹਨਾਂ ਮੈਨੂੰ ਵਿਖਾਇਆ ਉਹ ਸ਼ਕਲ ਸੂਰਤ ਤੇ ਉਹਦੀ ਡੈਡੀਆਂ ਵੀ ਸੀ ਲੇਕਿਨ ਉਹਦੇ ਬਾਡੀ ਫਰੇਮ ਜਿਹੜਾ ਸੀ ਉਹਦੇ ਜਿੱਦਾਂ ਹੱਸਦਾ ਸੀ ਕੈਸੇ ਬਿਲਕੁਲ ਠੀਕ ਹੈ ਮੈਂ ਉਸ ਬੰਦੇ ਨਾਲ ਕੁਝ ਬਹਿਸ ਕੀਤੀ ਕਹਿੰਦਾ ਨਹੀਂ ਜੀ ਕੱਲ੍ਹ ਤੋਂ ਨਾ ਬਣਿਆ ਅਤੇ ਫਿਰ ਹੱਸਣ ਲੱਗ ਪਿਆ ਫਿਰ ਉਹਨੇ ਮੈਨੂੰ ਜਿਹੜਾ ਪਾਲ ਉਹਨਾਂ ਪਾਇਆ ਦੇ ਸਮਝਿਆ ਤਾਂ ਸਿਆਲਕੋਟੀ ਨਿਕਲਿਆ ਤਦ ਮਤਲਬ ਮੈਂ ਇਹੀ ਚੀਜ਼ ਨੂੰ ਕਹਿੰਦਾ ਵਾ ਮੁਨਫਰੀ ਦੇ ਸਾਡਾ ਮਨਾਉਣ ਦਾ ਕੋਈ ਇਰਾਦਾ ਨਹੀਂ ਅਸੀਂ ਸਿਰਫ ਇੰਨਾ ਕਹਿਣਾ ਚਾਹੁੰਦੇ ਹਾਂ ਕਿ ਇੰਨਾ ਇਤਰਾਫ ਕਰਨ ਕਿ ਸਿਆਲਕੋਟੀ ਪਰਿੰਦੇ ਵੀ ਚੰਗੇ ਨੇ ਅਤੇ ਕਸੂਰੀ ਪਰਿੰਦੇ ਵੀ ਚੰਗੇ ਨੇ ਹੁਣ ਜੈਸਾ ਕਿ ਸਾਡਾ ਮਤਲਬ ਮੈਂ ਰੱਖੇ ਨੇ ਸਾਰੇ ਪਰਿੰਦੇ ਰੱਖੇ ਦੇ ਨੇ ਯਾਨੀ ਕਿ ਬਰੀਡਾਂ ਟੈਡੀ ਵੀ ਨੇ ਇੱਕ ਮੱਗਰ ਵੀ ਨੇ ਮੇਰੇ ਕੋਲ ਸਿਆਲਕੋਟੀ ਵੀ ਲਾ ਦਿੱਤਾ ਨੇ ਮਗਰ ਮੈਂ ਇਸ ਚੀਜ਼ ਤੋਂ ਇਚਕਚਾਉਂਦਾ ਨਹੀਂ ਕਿ ਮੇਰੇ ਕੋਲ ਕਸੂਰੀ ਕਬੂਤਰ ਨੇ ਅੱਛਾ ਕਬੂਤਰ ਕਿਸੇ ਵੀ ਫਾਰਮ 'ਚ ਹੋਏ ਤੁਹਾਡੇ ਕੋਲ ਮੰਨਣਾ ਚਾਹੀਦਾ ਐਕਸੈਪਟ ਕਰਨਾ ਚਾਹੀਦਾ ਜੀ ਅੱਜ ਹੁਣ ਤੁਸੀਂ ਇਹ ਸਿਆਲਕੋਟ ਕਬੂਤਰ ਉੱਡੇ ਨੇ ਐਮਨੈਟੀ ਗਰਮੀ ਦੇ ਵਿੱਚ ਵੀ ਜੀ ਅਤੇ ਜੇ ਕਿਤੇ ਕੋਈ ਟੈਡੀ ਕਸੂਰੀ ਦਾ ਲਾਹੌਰੀ ਵੀ ਲੇਟ ਬੈਠਾ ਅਤੇ ਸਿਆਲਕੋਟ ਵੀ ਲੇਟ ਬੈਠੇ ਨੇ ਬਿਲਕੁਲ ਸਰੀਰ ਦੇ ਬਣ ਕੇ ਬੈਠੇ ਨੇ ਮੈਂ ਕਿਹਾ ਇਸ ਟੈਂਪਰੇਚਰ ਵਿੱਚ ਐਤਕੀ ਤਾਂ ਕੋਈ ਬੰਦਾ ਕਹਿ ਨਹੀਂ ਸਕਦਾ ਸਾਡਾ ਪਹਿਲੇ ਉਡਾਣ ਦੀ ਟੈਂਪਰੇਚਰ ਨਹੀਂ ਜੀ ਬਿਲਕੁਲ ਬਹੁਤ ਟੈਂਪਰੇਚਰ ਸੀ ਠੀਕ ਹੈ ਮੁਆਜ਼ਨਾ ਤਾਂ ਉਦੋਂ ਹੁੰਦਾ ਜਦੋਂ ਇੱਕ ਸ਼ਹਿਰ 'ਚ ਇੱਕ ਜਗ੍ਹਾ ਦੇ ਉੱਤੇ ਇੱਕ ਟੈਂਪਰੇਚਰ 'ਚ ਜਦੋਂ ਕਬੂਤਰ ਉੱਡਦੇ ਨੇ ਤਾਂ ਫਿਰ ਮੁਆਜ਼ਨਾ ਹੁੰਦਾ ਅਤੇ ਜੇ ਕੋਈ ਇਹ ਨਹੀਂ ਕਿਹਾ ਅਸੀਂ ਕਹਿੰਦੇ ਕਿ ਬਈ ਫਲਾਣਾ ਨਹੀਂ ਉੱਡਿਆ ਫਲਾਣੇ ਦਾ ਸਮੇਂ ਕਿ ਅਸੀਂ ਕਿਸੇ ਦੇ ਮਾਲਕ ਵੀ ਨਹੀਂ ਕਿ ਫਲਾਣੀ ਤਾਂ ਚੰਗੀ ਨਹੀਂ ਬਿਲਕੁਲ ਇਸ ਤਰ੍ਹਾਂ ਹੀ ਕਬੂਤਰ ਚੰਗਾ ਨਹੀਂ ਸਾਡੇ ਲਈ ਉਹ ਵੀ ਅੱਛੇ ਕਬੂਤਰ ਨੇ ਮੁਹਤਰਮ ਨੇ ਅਸੀਂ ਆਪ ਵੀ ਖਾਸ ਰੱਖਦੇ ਹਾਂ ਅਸੀਂ ਦੋਨਾਂ ਲੋਕਾਂ 'ਚੋਂ ਹੈ ਹੀ ਨਹੀਂ ਕਿ ਅਸੀਂ ਕੀ ਕਰੂੰ ਮੰਨੀਏ ਨਾ ਬਿਲਕੁਲ ਲੇਕਿਨ ਅਸੀਂ ਇਹ ਜ਼ਰੂਰ ਕਹਿੰਦੇ ਹਾਂ ਕਿ ਜਿਹੜੇ ਲੋਕ ਇਹ ਕਹਿੰਦੇ ਨੇ ਸਿਆਲਕੋਟ ਹੀ ਅੱਛੇ ਨਹੀਂ ਉਹਨਾਂ ਵਾਸਤੇ ਅਸੀਂ ਇਹ ਗੱਲ ਕਰਦੇ ਹਾਂ ਕਿ ਯਾਰ ਸਿਆਲਕੋਟ ਹੀ ਕਬੂਤਰ ਵੀ ਜਿੰਨੇ ਕੁ ਤੁਹਾਡੇ ਉੱਡ ਜਾਂਦੇ ਨੇ ਇੰਨੇ ਕੁ ਸਿਆਲਕੋਟ ਵੀ ਪਿਓਰ ਉੱਡ ਜਾਂਦੇ ਬਿਲਕੁਲ ਉੱਡ ਜਾਂਦੇ ਨੇ ਅਸੀਂ ਇਹ ਨਹੀਂ ਕਹਿੰਦੇ ਕਿ ਜਦੋਂ ਘਰ ਨੰਬੋਤੇ ਉੱਡਦੇ ਨੇ ਅਸੀਂ ਇਹ ਕਹਿੰਦੇ ਹਾਂ ਕਿ ਪਿਓਰ ਸਿਆਲਕੋਟ ਹੀ ਕਬੂਤਰ ਵੀ ਉਹਨੇ ਉੱਡ ਜਾਂਦੇ ਨੇ ਜਿੰਨੇ ਕੁ ਤੁਹਾਡੇ ਉੱਡ ਜਾਂਦੇ ਨੇ ਔਰ ਕਿਹਾ ਐਤਕੀ ਮੈਦਾਨ ਲੱਗੇ ਤੇ ਸਰ ਕਿਹਾ ਲੋਕਾਂ ਨੇ ਮੁਆਜ਼ਨਾ ਨਹੀਂ ਕੀਤਾ ਬਿਲਕੁਲ ਮੈਂ ਅਸਲ 'ਚ ਮੈਂ ਇਸ ਦਫ਼ਾ ਉਸਤਾਦ ਜੀ ਥੋੜ੍ਹਾ ਸਾਰਾ ਖੁੰਝ ਗਿਆ ਸੀ ਜਾਂ ਤਾਂ ਹੁੰਦਾ ਨਾ ਕਿ ਬਈ ਸਿਆਲਕੋਟ ਸਵੇਰੇ 10 ਵਜੇ ਬਹਿ ਜਾਂਦੇ ਤੇ ਦੂਜੇ ਪਾਸ ਜਿਹੜੇ ਨੇ ਉਹ
ਪੰਜ ਪੰਜ ਛੇ ਛੇ ਵਜੇ ਬਹਿੰਦੇ ਤੇ ਫੇਰ ਸੀ ਇੱਥੇ ਸਿਆਲਕੋਟ ਵੀ ਪੰਜ ਪੰਜ ਚਾਰ ਚਾਰ ਵਜੇ ਬੈਠੇ ਨੇ ਤੇ ਦੂਜੇ ਵੀ ਚਾਰ ਚਾਰ ਪੰਜ ਪੰਜ ਵਜੇ ਬੈਠੇ ਨੇ ਤੇ ਇਹਦਾ ਮਤਲਬ ਹੈ ਕਿ ਸਿਆਲਕੋਟ ਵੀ ਇਹਨਾਂ ਦੇ ਮੁਕਾਬਲੇ ਇੱਥੇ ਨੇ ਸਾਡਾ ਸਿਰਫ ਇੰਨਾ ਮਕਸਦ ਸਾਡਾ ਮਕਸਦ ਕਿਸੇ ਦੀ ਦਿਲ ਅਦਾਰੀ ਕਰਨਾ ਨੇ ਬਿਲਕੁਲ ਅਗਰ ਕਿਸੇ ਦੀ ਸਾਡੀ ਗੱਲਾਂ ਤੋਂ ਦਿਲ ਅਦਾਰੀ ਹੋਵੇ ਤਾਂ ਅਸੀਂ ਉਹਨੂੰ ਬਹੁਤ ਅੱਛਾ ਮੈਂ ਇਸ ਦਫ਼ਾ ਸੋ ਲਾਈਵ ਕਰਨਾ ਸੀ ਜਾ ਕੇ ਛੱਤਾਂ 'ਤੇ ਜਿੱਥੇ ਸਿਆਲਕੋਟੀ ਉੱਡੇ ਨੇ ਪਰਫਾਰਮ ਕੀਤੇ ਨੇ ਮਗਰ ਮੈਨੂੰ ਆਪਣੇ ਕੋਈ ਜ਼ਰੂਰੀ ਕੰਮਾਂ ਦੀ ਵਜ੍ਹਾ ਤੋਂ ਮੈਂ ਨਿਕਲ ਨਹੀਂ ਸਕਿਆ ਦੇਖੋ ਜੀ ਮੇਰੇ ਸ਼ਗੀਰ ਦੀ ਛੱਤ ਉੱਡੀ ਹੈ ਸ਼ਾਨੀ ਬਾਟ ਦੀ ਜੀ ਜੀ ਇੱਕ ਤਾਂ ਸਿਰਫ ਡੈਡੀ ਸੀ ਉਹਦੇ ਕੋਲ ਬਾਕੀ ਉਹਦੇ ਸਾਰੇ ਸਿਆਲ ਮਾਸ਼ਾ ਅੱਲਾਹ ਹੋਰ ਅਲਹਮਦੁਲਿਲਾ ਜੇ ਕਿਸੇ ਦੇ ਪੰਜ ਛੇ ਵਜੇ ਬੈਠੇ ਤਾਂ ਉਹਦੇ ਵੀ ਬੈਠੇ ਨੇ ਬਿਲਕੁਲ ਜੇ ਕਿਸੇ ਦੇ ਤਿੰਨ ਵਜੇ ਬੈਠੇ ਤਾਂ ਉਹਦੇ ਵੀ ਤਿੰਨ ਚਾਰ ਵਜੇ ਬੈਠ ਗਏ ਨੇ ਕਾਲੇ ਮੂਲ ਹੈ ਪਿਓਰ ਚ ਨਹੀਂ ਸ਼ੀਰੀ ਜੀ ਜਿਹੜੇ ਜਾਣਦੇ ਨੇ ਉਹ ਕਹਿਣਗੇ ਲਾਜ਼ਮ ਤਾਂ ਨਹੀਂ ਕਿ ਸਾਰੀ ਕੋਈ ਜ਼ਿੱਦ 'ਚ ਬੈਠੇ ਨੇ ਝਾੜੀ ਕਹਿਣ ਜੀ ਆ ਉੱਥੇ ਥਿਮ ਆ ਗਏ ਨੇ ਜਦੋਂ ਆ ਪੱਠੇ ਪੱਠੀਆਂ ਹੁੰਦੇ ਨੇ ਧਾਕਾ ਸਾਫ਼ ਨਹੀਂ ਕੀਤਾ ਤਾਂ ਸਾਫ਼ ਹੁੰਦੀਆਂ ਨੇ ਕੰਡਾ ਜੀ ਬਿਲਕੁਲ ਛਾਪਾ ਬਣ ਜਾਏਗਾ ਉੱਥੇ ਇਹ ਪਰ ਜਿਹੜਾ ਇਹ ਕਿਹੜਾ ਆਉਂਦਾ ਕਦੀ ਕੋਈ ਕਹਿੰਦਾ ਬਟੇਰਿਆਂ 'ਚ ਆਉਂਦਾ ਕੋਈ ਕਹਿੰਦਾ ਅਲੀ ਵਾਲਿਆਂ 'ਚ ਆਉਂਦਾ ਇਹਦੀ ਕੀ ਮੇਰੇ ਆਪਣਾ ਨੌਲੇਜ ਅਲੀ ਵਾਲਿਆਂ ਦੇ ਬਾਰੇ 'ਚ ਇੰਨਾ ਜ਼ਿਆਦਾ ਨਹੀਂ ਮੇਰੇ ਕੋਲ ਇੱਕ ਕਬੂਤਰ ਆਇਆ ਸੀ ਜਦੋਂ ਮੈਂ ਆਪ ਹੀ ਛੋਟਾ ਸਾਂ ਅਤੇ ਅੱਲਾ ਜੇ ਨਰਦਾ ਚਕਾਰ ਕਰੇ ਮੇਰੇ ਮਨ ਨੂੰ ਵੀ ਅਤੇ ਉਸਤਾਦ ਅਰਦਾਸ ਮਨੋਂ ਉਸਤਾਦ ਅਰਦਾਸ ਨੇ ਬੱਚਾ ਦਿੱਤਾ ਸੀ ਮੇਰੇ ਮਨ ਨੂੰ ਅਲੀ ਵਾਲਾ ਜੀ ਉਹ ਪੱਠਾ ਬਣ ਗਿਆ ਉੱਡਦਾ ਉਹ 11-12 ਵਜੇ ਤੱਕ ਸੀ ਉੱਡਦਾ ਵੱਡਾ ਨਹੀਂ ਸੀ ਉੱਡਦਾ ਲੇਕਿਨ ਪੱਕੇ ਬੜੇ ਸਨ ਉਹ ਜਿਹੜਾ ਕਬੂਤਰ ਮੈਂ ਤਾਂ ਕਿਹਾ ਲੈਂਦਾ ਕਿਹੜੇ ਲੋਕਾਂ ਨੇ ਕਬੂਤਰ ਅਲੀ ਵਾਲੇ ਬਣਾਏ ਨੇ ਤਾਂ ਬਹੁਤ ਮੁਸ਼ਕਿਲ ਸੀ ਹੁਣ ਤਾਂ ਨੀਲੀਆਂ ਅੱਖਾਂ ਵਾਲਿਆਂ ਨੂੰ ਅਲੀ ਵਾਲਾ ਕਿਹਾ ਜਾਂਦਾ ਠੀਕ ਹੈ ਲਾਲ ਸਰੇ ਅੱਖਾਂ ਦੇ ਵਿੱਚ ਬਿਲਕੁਲ ਇਸ ਤਰ੍ਹਾਂ ਹੀ ਦੇ ਕਬੂਤਰ ਸਨ ਵੱਡੇ ਘਰ ਦਾ ਕਬੂਤਰ ਸੀ ਪਰਾਂ ਚ ਕਾਲੇ ਚਿੱਟੇ ਪਾਰ ਧੁੰਮੇ ਚ ਕਾਲੇ ਚਿੱਟੇ ਪਾਰ ਪਿੰਡੇ ਦਲਕਾ ਛਾ ਬਿਲਕੁਲ ਇਸ ਤਰ੍ਹਾਂ ਹੀ ਸੀ ਠੀਕ ਹੈ ਜੀ ਤੇ ਗਾੜੇ ਦਾ ਸਿਰੇ ਲਿਸ਼ਕਾ ਮਾਰਨ ਵਾਲੇ ਲਿਸ਼ਕੇ ਗੈਰ ਜਾਂ ਮੁਸ਼ੇੜਾ ਪਹਿਲੇ ਹੈ ਜੋ ਤੱਕ ਬੜਾ ਪਿੱਛੇ ਕੋਈ ਪੱਥਾ ਪੱਲਾ ਨਹੀਂ ਕੋਈ ਕੰਨ ਚਿੱਟੇ ਦਾ ਜਿਹੜੇ ਓਰੀਜਨਲ ਅਲੀ ਮਾਸ਼ਕੀ ਵਾਲੇ ਸਨ ਜਿਹੜੇ ਅਲੀ ਵਾਲੇ ਮੈਂ ਜਿਹੜਾ ਅਲੀ ਵਾਲਾ ਕਬੂਤਰ ਦੇਖਿਆ ਉਹ ਗਾੜਾ ਕਿਲਸੀਰਾ ਸੀ ਛਾਤੀ ਤੱਕ ਗਾੜਾ ਸੀ ਹਾਂ ਇਹ ਜਿਹੜੇ ਮੱਥੇ ਪੱਲੇ ਕੰਨ ਚਿੱਟੇ ਇਹ ਗਲੋਦੂ ਕਬੂਤਰਾਂ ਦੇ ਸੀ ਬਿਲਕੁਲ ਇਸ ਤਰ੍ਹਾਂ ਸੀ ਜਿਹੜੀ ਸਾਡੀ ਪੁਰਾਣੀ ਨਸਲ ਸੀ ਗਲੋਦੂ ਦਾ ਸੀ ਕੰਮ ਸੀ ਸਾਰਾ ਇਹਨਾਂ ਦੇ ਮੱਥੇ ਪੱਲੇ ਦੇ ਕੰਨ ਚਿੱਟੇ ਗਲੋਦੂ ਹੁਣ ਅਸੀਂ ਉਹ ਜਿਹਦਾ ਮੱਥੇ ਪੱਲੇ ਹੁਣ ਕਾਲੇ ਮੋਲੇ ਜਿੱਦਾਂ ਹੀ ਕਬੂਤਰ ਐਸਾ ਨਹੀਂ ਨਿਕਲਦੇ ਨੇ ਜਿਹੜੇ ਜਿਹਨਾਂ ਨੂੰ ਕੁਫਿਆਦੀ ਵਾਲੇ ਕਹਿ ਸਕਦੇ ਕਹਿੰਦਾ ਜਿਹੜੀ ਗੱਲ ਕੀ ਕਦੇ ਕੀ ਕਦੇ ਕਿ ਮੈਂ ਜੋ ਦੇਖਿਆ ਲੈਂਦਾ ਕਲੀ ਵਾਲੇ ਦੀ ਐਡੀ ਵੱਡੀ ਹਿਸਟਰੀ ਨਾਂ ਨਾਲ ਮਨਸੂਬ ਨੇ
ਹੁਣ ਤਾਂ ਮਨਸੂਬ ਨੇ ਉਸਤਾਦ ਸਰਦਾਰ ਖਾਨ ਸਾਹਿਬ ਤੋਂ ਜੀ ਉਹਨਾਂ ਕੋਲ ਨਾਮ ਉੱਥੇ ਹੀ ਆ ਕੇ ਹੋਇਆ ਸੀ ਠੀਕ ਹੈ ਮਾਸ਼ਕੀ ਸੀ ਬਿਲਕੁਲ ਠੀਕ ਹੈ ਵਾਈਬ੍ਰੇਸ਼ਨ ਵੀ ਦੇ ਰਿਹਾ ਨਾਲ ਮੈਂ ਉਹੀ ਪਰਿੰਦਾ ਜਿਹੜਾ ਉਦਣ ਅਸਾਂ ਥੱਲੇ ਸ਼ੋਅ ਕੀਤਾ ਸੀ ਤਾਂ ਤੇ ਇਹ ਕੋਈ ਦੇਖੇਗਾ ਤਾਂ ਉਹ ਪੱਕਾ ਆਖੇਗਾ ਜੀ ਇਹ ਤਾਂ ਡੈਡੀ ਹੈ ਜਿਸ ਤਰ੍ਹਾਂ ਮੈਂ ਤੁਹਾਨੂੰ ਪਰ ਦਿਖਾਉਂਦਾ ਵੀ ਜੋ ਇੱਕ ਨਵਾਂ ਨਿਕਲ ਰਿਹਾ ਮਾਸ਼ਾ ਮਗਰ ਇਸ ਥਿਊਰੀ ਜਿਹੜੀ ਤੁਸੀਂ ਕਹਿ ਰਹੇ ਹੋ ਥਿਊਰੀ ਇਹ ਮੇਰਾ ਖਿਆਲ ਹੈ ਕਿ 95% ਨੂੰ ਨਹੀਂ ਪਤਾ ਇਸ ਥਿਊਰੀ ਦਾ ਇਹ ਸਿਰਫ ਉਹ ਹੀ ਹੈ ਜਿਹੜਾ ਬੰਦਾ ਬਰੀਡਿੰਗ ਦਾ ਸ਼ੌਕ ਰੱਖਦਾ ਉਹਨੂੰ ਇਸ ਚੀਜ਼ ਦਾ ਪਤਾ ਹੋਏਗਾ ਜੀ ਉਸਤਾਦ ਮੋਹਤਰਮ ਕੋਈ ਨਵੇਂ ਸਾਡੇ ਜਿੰਨੇ ਵੀ ਸ਼ੌਕੀਨ ਆ ਰਹੇ ਨੇ ਕੋਈ ਉਹਨਾਂ ਵਾਸਤੇ ਕੋਈ ਨਸੀਹਤ ਹੈ ਕੋਈ ਕੰਮ ਦੀ ਗੱਲ ਕਹਿ ਛੱਡੋ ਉਹਨਾਂ ਦੇ ਪੱਲੇ ਵੀ ਪੈ ਜਾਈਏ ਕੋਈ ਤਾਂ ਉਹਨਾਂ ਨੂੰ ਸਮਝ ਵੀ ਲੱਗ ਜੇ ਇੱਕ ਦੂਸਰੇ ਦੀ ਇੱਜ਼ਤ ਕਰੋ ਅਗਰ ਕੋਈ ਬੰਦਾ ਤੁਹਾਡੇ ਖਿਲਾਫ਼ ਕੋਈ ਗਲਤ ਮੈਸੇਜ ਕੋਈ ਗਲਤ ਉਹ ਚਾੜ ਵੀ ਦਿੰਦਾ ਫਿਰ ਤੁਸੀਂ ਉਹਦੇ ਖਿਲਾਫ਼ ਨਾ ਚਾੜੋ ਤਾਂ ਕਿ ਤੁਹਾਡਾ ਆਪਣਾ ਸਟੇਟਸ ਠੀਕ ਰਹੇ ਪੰਜਾਬੀ ਦੀ ਇੱਕ ਮਿਸਾਲ ਬਣੀ ਜੇ ਕਹਿੰਦੇ ਨੇ ਕੁੱਤਾ ਬੰਦੇ ਨੂੰ ਚੱਕ ਪੜਦਾ ਤੇ ਬੰਦਾ ਕੁੱਤੇ ਨੂੰ ਨਹੀਂ ਪੜਦਾ ਬਿਲਕੁਲ ਠੀਕ ਹੈ ਬੜੀ ਅੱਛੀ ਮਿਸਾਲ ਹੈ ਕੁੱਤੇ 'ਚ ਅਤੇ ਬੰਦੇ 'ਚ ਕੋਈ ਫਰਕ ਰਹਿਣਾ ਚਾਹੀਦਾ ਮੈਂ ਉਸ ਲਈ ਕਹਿੰਦਾ ਕਿ ਹੋ ਸਕਦਾ ਕਿ ਜਿਹੜਾ ਤੁਹਾਡੇ ਮਾਂ ਦਾ ਬਹੁਤ ਬੁਰਾ ਭਰਾ ਲੈਂਦਾ ਜਾਂ ਚਾੜਦਾ ਜਾਂ ਕਰਦਾ ਉਹ ਕੱਲ੍ਹ ਨੂੰ ਕੋਈ ਸਿੱਖ ਜਾਏ ਉਹੀ ਅੱਛਾ ਹੋ ਜਾਏ ਤੁਹਾਡੀ ਵਜ੍ਹਾ ਨਾਲ ਬਿਲਕੁਲ ਅਤੇ ਜਦੋਂ ਕਿਸੇ ਨਾਲ ਅਸੀਂ ਨੋਕ ਜੋਕ ਕਰਦੇ ਰਹਾਂਗੇ ਨਾ ਤਾਂ ਦੋਵੇਂ ਪਾਸੇ ਗਰਮ ਰਹਿਣਗੇ ਬਿਲਕੁਲ ਇੱਕ ਬੰਦੇ ਦੀ ਇਨਸਲਟ ਨਹੀਂ ਹੁੰਦੀ ਉਹ ਦੋਵਾਂ ਧਿਰਾਂ ਦੀ ਹੁੰਦੀ ਹੁੰਦੀ ਹੈ ਜਿਹੜੇ ਇੱਕ ਦੂਜੇ ਨਾਲ ਕਰਦੇ ਹੁੰਦੇ ਅਸੀਂ ਸਮਝਦੇ ਹੋਰ ਅਸਾਂ ਕਹਿ ਰਹੇ ਤਾਂ ਸਾਡੀ ਇੱਜ਼ਤ ਬਣ ਗਈ ਉਹਨੇ ਕਹਿ ਲਿਆ ਉਹਦੀ ਇੱਜ਼ਤ ਬਣ ਗਈ ਹੈ ਇੱਜ਼ਤ ਨਹੀਂ ਬਣਦੀ ਜਿਹੜੇ ਅੱਛੇ ਲੋਕ ਨੇ ਉਹ ਇਹੀ ਕਹਿੰਦੇ ਹੁੰਦੇ ਨੇ ਯਾਰ ਫਲਾਣਾ ਭਲਾਵਾਂ ਸਾ ਆਦਮੀ ਅਤੇ ਦੂਜਾ ਕਿੱਡਾ ਬਕਵਾਸ ਕਰਦਾ ਬਿਲਕੁਲ ਇਸ ਤਰ੍ਹਾਂ ਹੀ ਠੀਕ ਹੈ ਬਿਲਕੁਲ ਲਿਹਾਜ਼ਾ ਕੋਸ਼ਿਸ਼ ਦੋਸਤੋ ਇਹ ਕਰੋ ਕਿ ਅੱਛੀ ਗੱਲ ਕਿਸੇ ਲਈ ਕਰੋ ਕਿਸੇ ਲਈ ਮਾੜੀ ਗੱਲ ਨਾ ਕਰੋ ਤਾਂ ਕਿ ਤੁਹਾਨੂੰ ਕੋਈ ਅੱਛੇ ਲਫ਼ਜ਼ਾਂ ਨਾਲ ਯਾਦ ਕਰੇ ਤੁਸੀਂ ਸਾਡੀ ਮਿਸਾਲ ਤਾਂ ਦੇਖੀ ਹੋਣੀ ਹੈ ਕਿ ਜੂ ਦਾ ਨੈੱਟ ਚੱਲਿਆ ਟੀਵੀ ਚ ਇਹ ਚੱਲਦਾ ਪਿਆ ਫੇਸਬੁੱਕ ਸਾਰਾ ਕੁਛ ਕਦੀ ਕੋਈ ਐਸੀ ਗੱਲ ਸੁਣੀ ਹੋਵੇ ਕਿ ਸਾਡੇ ਮੂੰਹੋਂ ਕਿ ਅਸਾਂ ਕਿਸੇ ਦੀ ਮਹਾਲਤ ਦੀ ਮੁਹਾਲਫਤ ਕੀਤੀ ਹੋਵੇ ਜਾਂ ਅਲਹਮਦੁਲਿਲਾ ਸਾਡੇ ਮਹਾਲਤ ਵੀ ਜਿਹੜੇ ਸਾਡੇ ਭਾਈ ਨੇ ਔਰ ਉਹਨੀ ਕੁ ਇੱਜ਼ਤ ਕਰਦੇ ਨੇ ਜਿੰਨੀ ਕੁ ਕਿਸੇ ਦੀ ਹੋਰ ਦੀ ਕਰਦੇ ਹੁੰਦੀ ਮਾਸ਼ਾ ਅੱਲਾ ਲਿਹਾਜ਼ਾ ਅੱਛੀ ਗੱਲ ਇਹੀ ਹੈ ਕਿ ਬੰਦਾ ਕਿਸੇ ਅੱਛੀ ਗੱਲ ਤੋਂ ਸਾਡਾ ਆਪਣੀ ਤਾਰੀਫ ਕਰਨ ਦਾ ਮਕਸਦ ਨਹੀਂ ਮਕਸਦ ਇਹ ਕਿ ਇਸ ਗੱਲ ਨੂੰ ਇਸ ਲਈ ਚਲਾਉਣ ਦਾ
ਦੇਖ ਕੇ ਹਰ ਬੰਦਾ ਕੋਸ਼ਿਸ਼ ਕਰੇ ਕਿ ਮੈਂ ਆਪਣੇ ਹਰੀਫ ਨਾਲ ਇਸੇ ਤਰ੍ਹਾਂ ਹੀ ਹੋਵਾਂ। ਅਸੀਂ ਆਪਣੇ ਹਰੀਫਾਂ ਦੇ ਕਬੂਤਰ ਲੈ ਦੇ ਵੀ ਲੈਂਦੇ ਹਾਂ ਇੱਕ ਦੂਜੇ, ਸਾਡਾ ਕੋਈ ਕਬੂਤਰ ਡਿੱਗ ਪਵੇ ਕਿਸੇ ਹਰੀਫ ਦੇ ਇਲਾਕੇ 'ਚ, ਤਾਂ ਉਹਨੂੰ ਫੋਨ ਕਰੀਏ ਤਾਂ ਵਿਚਾਰਾ ਲੈ ਕੇ ਵੀ ਭੇਜਦਾ, ਭਾਵੇਂ ਪੰਜੋ ਪੈਸੇ ਲਾਵੇ ਕਿ ਸਾਡੇ ਇਲਾਕੇ 'ਚ ਕਿਸੇ ਦਾ ਡਿੱਗ ਪਵੇ, ਸਾਡੇ ਨਾਲ ਜਿਨ੍ਹਾਂ ਦੀਆਂ ਪਾਰਟੀਆਂ ਉੱਡੀਆਂ ਹੁੰਦੀਆਂ ਨੇ ਸਾਨੂੰ ਪਤਾ ਲੱਗੇ ਤਾਂ ਅਸੀਂ ਲੈ ਕੇ ਭੇਜਦੇ ਹਾਂ। ਸ਼ੌਕ ਇਹਨੂੰ ਕਹਿੰਦੇ ਨੇ, ਸ਼ੌਕ ਇਹ ਨਹੀਂ ਕਹਿੰਦੇ ਕਿ ਮੈਂ ਕਿਸੇ ਦਾ ਕਬੂਤਰ ਚੰਗਾ ਮੇਰਾ ਭੇਜ ਦਾ ਪਤਾ ਲੱਗਦਾ, ਕਹੋ ਇਹਨੂੰ ਕੱਟ ਪਾ ਲਓ। ਜਿੱਤ ਗੇਮ ਦਾ ਹਿੱਸਾ ਹੈ, ਬਿਲਕੁਲ ਨਾਲੇ ਮੁਕੱਦਰ ਦੀ ਗੱਲ ਹੈ। ਇਹ ਸਾਡਾ ਸਿਰਫ ਸ਼ੌਕ ਹੈ ਹੋਣਾ ਚਾਹੀਦਾ ਕਿ ਤੁਸੀਂ ਅੱਛੇ ਖੇਡਦੇ ਹੋਵੇ, ਤੁਹਾਡਾ ਸ਼ੌਕ ਪੂਰਾ ਹੁੰਦਾ ਪਿਆ। ਹਾਰ ਜਿੱਤ ਗੇਮ ਦਾ ਹਿੱਸਾ ਹੈ। ਅੱਛੇ ਕਬੂਤਰ ਉੱਡ ਕੇ ਦੇਖੋ ਜਿਹੜਾ ਬੰਦਾ ਮਿੰਟਾਂ 'ਤੇ ਹਾਰ ਜਾਂਦਾ। ਜੀ ਬਿਲਕੁਲ ਹਾਂਜੀ ਬਈ, ਉਹ ਐਤਕੀ 5 ਮਿੰਟਾਂ ਤੋਂ ਹਾਰ ਗਿਆ, ਹੁਣ ਤਕਰੀਬਨ ਹਾਰਾਂ ਜਿੱਤਾਂ ਮਿੰਟਾਂ ਦੀਆਂ ਹੁੰਦੀਆਂ, ਠੀਕ ਹੈ। ਉਹ ਹਾਰ ਹਾਰ ਨਹੀਂ ਹੁੰਦੀ, ਉਹ ਇੱਕ ਕਿਸਮਤ ਮੁਕੱਦਰ ਦੀ ਗੱਲ ਆ ਜਾਂਦੀ ਹੈ ਕਿ ਬਈ ਪਿੰਡ ਤੋਂ ਤੁਹਾਡਾ ਝੁੱਤ ਕੇ ਬਹਿ ਗਿਆ ਤਾਂ ਮੇਰਾ ਵੀ ਝੁੱਤ ਕੇ ਬਹਿ ਸਕਦਾ। ਬਿਲਕੁਲ ਇਸ ਤਰ੍ਹਾਂ ਜੀ, ਅਤੇ ਲਿਹਾਜ਼ਾ ਐਪਰੀਸ਼ੀਏਟ ਕਰੋ ਇੱਕ ਦੂਜੇ ਨੂੰ, ਰੀਤ ਨਾਲ ਜਿੰਨਾ ਪਿਆਰ ਕਰੋਗੇ ਓਨਾ ਹੀ ਤੁਹਾਡਾ ਸ਼ੌਕ ਵਧੇਗਾ, ਅੱਛਾ ਹੋਏਗਾ। ਬਿਲਕੁਲ ਉਸਤਾਦ ਮੋਹਤਰਮ, ਇਸ ਦਫ਼ਾ ਭਾਰਤ ਪਟਾਈ ਕਿਹੜੇ ਸੀਜ਼ਨ 'ਚ ਹੋਣੀ ਹੈ, ਹੁਣ ਕਿਹੜੇ ਮਹੀਨੇ 'ਚ ਹੋ ਰਹੀ ਹੈ? ਇਹ ਹੁਣ ਮੇਰਾ ਖਿਆਲ ਹੈ ਕੋਈ 1 ਤਰੀਕ ਤੋਂ ਲੋਕਾਂ ਸ਼ੁਰੂ ਹੋ ਜਾਣਾ ਕਬੂਤਰ ਪੁੱਟਣੇ। ਕੱਲ੍ਹ ਤੋਂ ਠੀਕ ਹੈ। ਕੋਈ ਕੱਲ੍ਹ ਪੁੱਟ ਦੇਣਗੇ, ਕੋਈ ਪਰਸੋਂ ਪੁੱਟ ਦੇਣਗੇ, ਕੋਈ ਯਾਨੀ ਕਿ ਇਸ ਹਫ਼ਤੇ ਦੇ ਵਿੱਚ ਤਕਰੀਬਨ ਇਨਸ਼ਾਅੱਲਾ ਟਰਾਈ ਹੋ ਜਾਏ। ਠੀਕ ਹੈ। ਲਓ ਜੀ ਦੋਸਤੋ, ਅੱਜ ਤੁਹਾਡੀ ਮੁਲਾਕਾਤ ਕਰਾਈ ਉਸਤਾਦ ਇਮਤਿਆਜ਼ ਹੀਰਾ ਬੀਨਾ ਵਾਲੇ ਜਿਹੜੇ ਨੇ ਉਹਨਾਂ ਨਾਲ, ਅਤੇ ਉਹਨਾਂ ਤੁਹਾਨੂੰ ਅੱਛੀਆਂ ਗੱਲਾਂ ਕਾਫੀ ਸਾਰੀ ਦੱਸੀਆਂ ਨੇ। ਹੁਣ ਤੁਹਾਡਾ ਕੰਮ ਹੈ ਕਿ ਕਿਹੜੀ ਗੱਲ ਤੁਸੀਂ ਪਿੱਕ ਕਰਨੀ ਹੈ ਅਤੇ ਕਿਹੜੀ ਛੱਡਣੀ ਹੈ। ਅਤੇ ਉਮੀਦ ਹੈ ਗੱਲਾਂ ਤਾਂ ਉਹਨਾਂ ਸਾਰੀਆਂ ਜਿਹੜੀਆਂ ਪਿੱਕ ਕਰਨ ਵਾਲੀਆਂ ਤੁਹਾਨੂੰ ਦੱਸੀਆਂ ਨੇ, ਛੱਡਣ ਵਾਲੀ ਕੋਈ ਵੀ ਨਹੀਂ ਦੱਸੀ। ਅਤੇ ਸਾਡਾ ਦੱਸਿਓ ਪ੍ਰੋਗਰਾਮ ਕੈਸਾ ਲੱਗਾ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟਸ ਵੀ ਜ਼ਰੂਰ ਕਰਿਓ। ਇਨਸ਼ਾਅੱਲਾ ਕੋਸ਼ਿਸ਼ ਕਰਾਂਗੇ ਕਿ ਅਗਲੇ ਸੰਡੇ ਫਿਰ ਤੁਹਾਡੀ ਕਿਸੇ ਅੱਛੇ ਉਸਤਾਦ ਨਾਲ ਅਸੀਂ ਮੁਲਾਕਾਤ ਕਰਾਈਏ। ਅਤੇ ਦੁਆਵਾਂ 'ਚ ਯਾਦ ਰੱਖਿਓ, ਅਸਲਾਮ ਅਲੈਕਮ ਅਤੇ ਅੱਲਾ ਹਾਫਿਜ਼।